तुसी वेख रहे हो जस पंजाबी, मैं हाँ थोड़े नाल हरकीरत सिंह आलूवालिया। नॉर्थ अमेरिका दे विच वसदे सारे दर्शकों नूं प्यार अते अदब सहित सत श्री अकाल जी। इस मंच दे उत्ते सारी सरगर्मियां विश्व दे विच जो हो रही हैं, भावें वह सरगर्मियां पंथक होन, सियासी होन, समाजक होन, तां इस मंच दे उत्ते उन्हां दी गल होंदी है। और अज भी एक अजिहा मसला जो कि लंबे समय तो सोशल मीडिया दे उत्ते वख वख प्रिंट मीडिया, इलैक्ट्रॉनिक मीडिया इस बारे गल कर रहा, मसला पंथक हैगा और उस दे उत्ते भी जस पंजाबी ने अपनी जिम्मेवारी समझते हुए उस खबर दे उत्ते भी उन्हां तर्क प्रतिक्रम विचारां दे उत्ते भी अपने सवाल जड़े ने वो तैयार किए और उन्हां सवालों के उत्ते जवाब भी वख वख जथेबंदियों तो लै रहा। उसी खबर नूं अगे वधांदे हुए जस पंजाबी अज भी तुहाडी खिदमत दे विच इह मुद्दा प्रोग्राम लैके आया और अज भी असी उस खबर दे उत्ते जानने की कोशिश करांगे जिहड़े तर्क इस मंच दे उत्ते रखे गए सीगे, जिहड़े विचार इस मंच दे उत्ते रखे गए सीगे, वो विचार जिहड़े ने साडे दर्शकां दे विच किस तरीके नाल पहुँचे, तुसीं उन्हां विचारां नाल किन्नी सहमति रखदे हो, वह भी असीं जानने की कोशिश करांगे। तुसीं अपने विचार मेरे नाल इस मंच दे उत्ते फोन राहीं कॉल करके साडे स्टूडियो दे विच दे सकदे हो। सवाल इत्थे आई बनता कि हाल फिलहाल दे विच जस पंजाबी ने रणजीत सिंह ढड्डरियां वाले उन्हां दा इंटरव्यू किया सीगा, जदों उन्हां दा इंटरव्यू किया उन्हां नूं सवाल जब पुछे गए तो कई सारे सवालों के उत्ते उन्होंने अपने प्रतिक्रम भी दिते। उन्होंने कहा कि मैं एस जी पी सी के जिहड़े थापे हुए जथेदार ने या फिर जिहड़े मैंबरस ने उन्हां दे कोल नहीं जांदा, मैं गुरु ग्रंथ साहिब नूं मंनदा, मेरे उत्ते इल्ज़ाम लाए जाते हैं, मैं रब नूं भी मंनदा, मेरे उत्ते इल्ज़ाम लाए जाते हैं। कई सारे सवाल उन्हां तों होर भी पुछे गए कि तुसीं सिस्टम नूं ठीक करना चाहते हो। उन्होंने कहा हाँ मैं लॉजिक अते प्रैक्टिकल की गल करदा ते मैं सिस्टम नूं ठीक करना चाहुंदा हाँ। पर उत्थे जद जस पंजाबी वालों पूछा गया सवाल कि तुसी एस जी पी सी चोणा लड़ोंगे तो उन्होंने कहा जेकर संगत का फैसला होया तो हाँ मैं एस जी पी सी की चोणा भी लड़ांगा। अकाल तख्त साहिब के जथेदार ज्ञानी हरप्रीत सिंह होरां ने बकायदा अपने प्रतिक्रम दिते, उन्हां दे समागमां दे उत्ते बैन भी लाया तो सोशल मीडिया के उत्ते उन्हां दी वीडियो नूं भी शेयर करन दा फरमान जारी किया क्योंकि वह हजे तक अकाल तख्त साहिब दे विच नहीं पहुँचे। उन्हां नूं कई बार जिहड़ा हैगा बुलावा दिता गया लेकिन उन्होंने कहा मैं इन्हां लिफाफेदार जथेदारां दे कोल नहीं जावांगा। असी कोशिश की एक्टिंग जथेदार ज्ञानी हरप्रीत सिंह होरां नाल गल करन दी, उन्होंने हाल फिलहाल दे विच सानू कई सारी गल्लां कहीआं, वह भी तुहाडे सामने रखांगे और कोशिश करांगे उन्होंने इस मंच दे उत्ते भी लियावांगे आने वाले समय दे विच। पर उस तो पहला सवाल साडे सारी जथेबंदियां नूं होणगे, जस पंजाबी दी मुहिम इही है कि सारिआं नूं इक मंच दे उत्ते लियाया जावे, जिहड़ी दुचित्ती कौम दे विच इस टाइम पैदा हो रही है उस दुचित्ती नूं दूर करके एक निशान साहिब दे थल्ले खलो के गुरु साहिब दी गल करिए, गुरु ग्रंथ साहिब नूं अपना गुरु मन के अगे वधीए। पर उस तो पहला ज्ञानी हरप्रीत सिंह होरां ने जब अपना बयान दिता उन्होंने की कुछ कहा, मैं वह प्रतिक्रम तुहानूं सुनाना चाहुंदा, वह बाइट तुहानूं सुनाना चाहुंदा जो कि एक्टिंग जथेदार ज्ञानी हरप्रीत सिंह होरां ने रणजीत सिंह ढड्डरियां वाले होरां नूं जद फरमान जारी किया तो की कुछ कहा। ढड्डरियां वाले वालों बोले कथनों के संबंध में पड़ताल नहीं बनाई, विद्वानों की सब कमेटी की रिपोर्ट पुजी है जिस तो साबित होया कि इसने गुरमत प्रति कुछ गलत बयानियां कीतियां हन अते इन्हां कथनां संबंधी स्पष्टीकरण देने तो भी इनकारी होया है। इस संबंधी श्री अकाल तख्त साहब विखे पंथ सिंह साहबान की कतरता विच विचार करने उपरंत फैसला होया कि गुरु ग्रंथ गुरु पंथ नूं समर्पित ते परंपरावां दी राखी लई वचनबद्ध देश विदेश दीआं सिख संगतां संस्थावां ते गुरद्वारा प्रबंधकां नूं आदेश कीता जांदा है कि जिन्ना चिर श्री अकाल तख्त साहब ते अपनियां गलती बयानियां लई पेश हो के माफ़ी नहीं मंगदा उन्हां च इस दे समागम जिहड़े है वह गुरद्वारे साहिबान दे विच ना करवाए जाण। जेकर कोई समागम करवाउंदा है तो वह अणसुखावीं घटना लई खुद जिम्मेवार होवेगा, ना इस नूं सुनिया जावे ते ना ही इस दीआं वीडियो आदि अगे शेयर कीतीआं जाण। जे अजे भी पास ना आया तां इस ते सख्त तो सख्त कार्रवाई जिहड़ी उह कीती जाएगी। इस संबंध में जस पंजाबी ने अपनी जिम्मेवारी समझते हुए भाई रणजीत सिंह ढड्डरियां वाले नूं इस मंच दे उत्ते असीं लैके आए, उन्हां तों सवाल असीं पुछे की कुछ उन्हां नाल साडी गलबात हुई वह भी तुहानूं विखाने तो नाले यह भी विखाने जद असी उन्होंने तो सवाल पूछे एस जी पी सी चोणों बारे। अज असी इस मंच के उत्ते जाणांगे कि एस जी पी सी की चोण कौन लड़ सकता, एस जी पी सी की चोण लड़न का जिहड़ी गाइडलाइनस ने कॉन्स्टिट्यूशनस वो की हैं, अकाल तख्त साहब के जिहड़े जथेदार ने उन्होंने कौन अपॉइंट करता, अकाल तख्त साहब के जथेदार जिहड़े ने वो किन्ने समय लई कौम की सेवा कर सकते हैं, सारी प्रतिक्रियावां की होंदियां हन, कॉन्स्टिट्यूशन संविधान की इजाजत दिंदा, इस दे उत्ते भी विचार करांगे। जिहड़े तर्क प्रतिक्रम भाई रणजीत सिंह ढड्डरियां वाले ने रखे उन्हां विच किन्नी सच्चाई हैगी है विचार जरूर किया जाएगा क्योंकि चाहते हैं कि एक मंच के उत्ते
गल होए क्योंकि इसे नूं तां कहा जांदा अज दा मुद्दा मुद्दा भी यह रहेगा। फिलहाल तुहानूं सुणाउंदे आ भाई रणजीत सिंह ढड्डरियां वाले होरां दा इंटरव्यू की कुछ सवालों के जवाब उन्होंने इस मंच के उत्ते जब असीं पुछे तां दित्ते। अज परंपरावां लंबे समय तो चलदियां आ रही हैं, कौम के कोई भी मसले होंदे हन अकाल तख्त साहिब दे विच सुलझाए जाते हैं, तो जथेदार नाल तुहाडी की प्रॉब्लम है, तुहानूं की लगता कि वह कौम की पैरवी नहीं कर रहे, किस मुद्दे के उत्ते तुहाडी जिहड़ी हैगी उहनां दे नाल अड़बन है? हरकीरत जी, एक गल क्लीयर है, मैं बहुत बार ये गल्लां स्टेजां ते भी कीतियां ने, मैं पहला भी इंटरव्यूज विच बहुत कुछ किया है कि जेड़ा बंदा जज हुंदा ना जी, अथॉरिटी हुंदी है, उहदे विच एक ताकत हुंदी है, एक तड़ हुंदी है, एक हिम्मत हुंदी है, एक वह रुतबा हुंदा है। वह रुतबा जदों इदां बोलदा ना कि टकसाल जां कोई भी बाबे, ये परंपरावादी ने जो पुरानियां परंपरावां चलियां आ रही ने उहनू पालदे ने, चाहे वह बलियां देण दी होवे, बकरे वढ़न दी होवे, इदां दीवे जगाउण दी होवे, गुरमत ते कोई ढुकदी है नहीं ढुकदी, ये सारे उहनू फॉलो करदे ने। पर नाल एक रणजीत सिंह है जिहड़ा एक थोड़ा जिहा वक्खरे ढंग दे क्या कि उन्होंने कहा कि मैं वक्रे ढंग के नाल चलदा, मैं उन्हां परंपरावां नहीं मनदा जो कि चलदियां आ रही हैं। तो ना ही जब इस गल नूं पुछा गया कि ठीक है तुसीं सिस्टम नूं ठीक करना चाहते हो, SGPC दी चोण क्यों नहीं लड़ते, SGPC दी चोण लड़ो, और जेकर वाकई तुहानूं लगता कि लॉजिक अते प्रैक्टिकल की गल नहीं हो रही तो चोण लड़ के संगत तुहानूं फॉलो करती है, तुसीं सिस्टम नूं ठीक करो, तो उन्होंने की कुछ जवाब दिते, की कुछ कहा जब जस पंजाबी ने कहा कि एक मंच के उत्ते खट्टा होना जरूरी है, एक निशान साहब के थले इकट्ठा होना जरूरी है, तो की कुछ कहते हुए भाई रणजीत सिंह ढड्डरियां उन्हें नजर आए, एक बार उद्दे भी चढ़ना पाने भाई साहब। एक मिनट लिए मान लेने थोड़ी गल, एक मिनट लिए मान लेने थोड़ी गल, पर आप प्रॉब्लम सॉल्व किवें करांगे, मैं वो थोड़े तो सवाल पूछ रहा, प्रॉब्लम सॉल्व भी तो करनी है ना, किवें करांगे? तुसीं कहिंदे मैं जांदा नहीं, मैं सोशल मीडिया के राही अपनी गल्लां कहूंगा, पर आप खड़े तो उत्थे ही हैं, आप उत्थे दे उत्थे ही खलोते हैं, और आप लोगों के विच संगत के विच आप मतभेद पैदा कर रहे हैं, एक गुट थोड़ा हो गया, एक गुट उन्होंने मनन वाला हो गया। मैं हरकीरत जी उदाहरण एहो ही दे रहा सी कि एही गल जे आपां गुरु नानक पातशाह जां गुरु अर्जन देव जी नूं कहीए भी महाराज इधरले पासे जिहड़ा पुजारी तबका आ इह सरकार नाल रलदा आ, सरकार नाल रल के तुहानूं तवी ते बिठा दूगा, सारे इकट्ठे हो के बैठीए, उन्होंने अपनी जिंदगी दे विच स्टैंड रखिया, असीं उन्हां दे वारस हाँ, उन्हां दे बच्चे हाँ, सानू जदों लगता है भी ये बंदे गुलाम बना के रखना चाहते ने, यह जान बुझ के इदां दा कुछ करना चाहते ने, यह सारा का सारा ढांचा बनाया गया आ, ते असीं अपना स्टैंड रखिए, जे सानू उस वेले तवी ते बिठाया गया नुकसान होया साडा कर देणगे, मतलब कढ दिओ पंथ चो, छेक दिता जी बंदे नूं, ना सुनो, जे तुहानूं छेक दिंदे हुण पंथ तों तां की करोगे? करना की है जी, मैं गुरबाणी का प्रचार करना, गुरु ग्रंथ साहब का सिख रहूंगा, मैंने गुरु ग्रंथ साहब ने थोड़ा कड़िया, गुरु गोबिंद सिंह ने स्टेटमेंट दी है, जब गुरु ग्रंथ साहब च कितने लिखा भी ढड्डरियां वाला एक पैदा होगा उन्हें छेकिया जाना, मैंने गुरु ग्रंथ साहब का प्यार है, गुरु ग्रंथ साहब का सिख हाँ रहूंगा, इन्हों दी नज़रां विच नहीं सिख ते ना सही। तो तुसीं मतलब गल सॉल्व करन दी बिल्कुल भी जिहड़ी हैगी है कोशिश नहीं करोगे, जथेदार दे कोल या उन्हां दे नाल फोन ते राबता, या फिर तुसीं कोई होर मसला कढ़ो, या फिर कोई होर यू नो प्रॉब्लम नूं आपां रिजॉल्व करन दे लई इंटलैक्चुअल्स नूं बिठाइए, एक वधिया जी तरीके नाल मीटिंग करिए, ताकि यह होए कि नहीं रणजीत सिंह ढड्डरियां वाले भी बकायदा उत्थे मौजूद सीगे, जथेदार भी मौजूद सीगे, ताकि संगत नूं एक पॉजिटिव मैसेज जाए कि साडे गुट नहीं हैगे, संप्रदावां पहलां ही हैगियां, डेरावाद पहलां ही पंजाब दा घाण कर रहा है, डेरावाद ने पहलां ही सिख कौम नूं डिवाइड करके रखता है, तां ओही वाली पॉलिसी होगी ना, असीं तां फिर कदी एक अंबरेला दे थले भाई साहब खड़े ही नहीं हो पावांगे, असीं तां अज भी फिर वक्खां ते वक्खरे ही रहांगे, फिर आपां सिख कौम ना कहीए, फिर आपां कहीए सिख कौम दे विच वख-वख संप्रदावां, एक गुट हो गया भाई साहब रणजीत सिंह नूं मनन वाला, एक अकाल तख्त नूं मनन वाला। ਵੀਰ ਜੀ ਮੇਰੀ ਗੱਲ ਸੁਣਿਓ ਜੀ, ਇੱਥੇ ਬੱਕਰੇ ਵੱਢੇ ਗਏ, ਕੌਮ ਨਹੀਂ ਅੱਡ ਅੱਡ ਹੋਈ, ਉਹਨੂੰ ਪ੍ਰਵਾਨ ਕਰਦੇ ਆ ਵੀ ਇੱਕ ਬੱਕਰੇ ਵੱਢਣੇ ਨੇ ਵੱਢ ਲਓ, ਜੋਤਾਂ ਲਾਣੀਆਂ ਨੇ ਲਾ ਲਓ, ਇੱਥੇ ਆਪੋ ਆਪਣੀਆਂ ਮਰਿਆਦਾਵਾਂ, 10 ਤਰ੍ਹਾਂ ਦੇ ਅੰਮ੍ਰਿਤ ਸਿੱਖ ਕੌਮ ਵਿੱਚ ਛਕਾਏ ਜਾਂਦੇ ਆ, 10 ਤਰ੍ਹਾਂ ਦੀਆਂ ਮਰਿਆਦਾਵਾਂ ਆ, ਠੀਕ ਹੈ, ਫਿਰ ਤੁਸੀਂ ਸੁਣ ਇੱਕ ਮਿੰਟ, ਫਿਰ ਤੁਸੀਂ ਅਗਰ ਠੀਕ ਕਰਨਾ ਚਾਹੁੰਦੇ ਹੋ ਤਾਂ SGPC ਦੀ ਚੋਣਾਂ ਲੜ ਲਓ, ਔਰ ਸਿਸਟਮ ਨੂੰ ਠੀਕ ਕਰੋ, ਲੋਕ ਤੁਹਾਨੂੰ ਫੋਲੋ ਕਰਦੇ ਆ, ਲੋਕ ਤੁਹਾਡੇ ਨਾਲ ਜੁੜਦੇ ਨੇ, SGPC ਦੀ ਚੋਣਾਂ ਲੜ ਲਓ। मेरा जवाब ले लियो पूरा जी, सारिया ने आपो अपनिया मर्यादावां बनाईयां, अखंड कीर्तनियां दी वखरी मर्यादा है, नानक सर दी वखरी मर्यादा है, टकसाल दी वखरी मर्यादा है, इत्थे
ਜਿਹੜਾ ਹੈ ਹਜ਼ੂਰ ਸਾਹਿਬ ਵਾਲਿਆਂ ਦੀ ਵੱਖਰੀ ਮਰਿਆਦਾ ਹੈ, ਸਾਰਿਆਂ ਨੂੰ ਇਹਨਾਂ ਨੇ ਪ੍ਰਵਾਨਗੀ ਦਿੱਤੀ ਹੈ, ਕੋਈ ਕੌਮ ਇਹਦੇ ਨਾਲ ਕਹਿੰਦੇ ਅੱਡ ਨਹੀਂ ਹੋਈ, ਢੱਡਰੀਆਂ ਵਾਲੇ ਤੋਂ ਕਿਉਂ ਪ੍ਰੋਬਲਮ ਹੋਈ। ਜਦੋਂ ਸਫਾ ਵਿਛਾ ਕੇ ਬੈਠਣ ਦੀ ਗੱਲ ਮੇਰੇ ਨਾਲ ਕੀਤੀ ਜਾਂਦੀ ਹੈ ਵੀ ਕੌਮ ਅੱਡ ਅੱਡ ਹੋ ਜੂਗੀ, ਜਿੱਦਣ ਸ਼ਬੀਲ ਲਾ ਕੇ ਮੇਰਾ ਬੰਦਾ ਮਾਰਿਆ ਜਾਂਦਾ ਹੈ, ਉਦਣ ਉਹਨਾਂ ਤੇ ਸਵਾਲ ਹੋਣਾ ਚਾਹੀਦਾ ਵੀ ਯਾਰੋ ਤੁਸੀਂ ਆਹ ਕੀ ਕਰਨ ਲੱਗੇ ਹੈ, ਤੁਸੀਂ ਅੱਡ ਅੱਡ ਕਿਉਂ ਕਰ ਰਹੇ ਹੋ, ਤੁਸੀਂ ਉਹਨੂੰ ਰੋਕਣ ਜਦੋਂ ਜਾਂਦੇ ਹੈ ਤਾਂ ਇਹਦੇ ਨਾਲ ਢੱਡਰੀਆਂ ਵਾਲਾ ਦੂਰ ਹੋ ਜਾਣਾ, ਅੱਡ ਕਿਉਂ ਕਰ ਰਹੇ ਹੋ ਤੁਸੀਂ ਉਹਨੂੰ ਆਪਣੇ ਤੋਂ। ਮੈਨੂੰ ਕਿਹਾ ਜਾ ਰਿਹਾ ਕਿ ਤੂੰ ਉਹਨਾਂ ਨਾਲ ਬੈਠ ਤਾਂ ਜੋ ਕੌਮ ਇੱਕ ਹੋਵੇ, ਤੇ ਕਦੇ ਕਿਸੇ ਨੇ ਹਰਨਾਮ ਸਿੰਘ ਧੁੰਮੇ ਨੂੰ ਮਾਫੀ ਮੰਗਣ ਲਈ ਚਲੋ ਤੁਸੀਂ ਨਾ ਬੈਠੋ, ਤੁਸੀਂ ਕਹਿੰਦੇ ਹੋ ਕਿ ਮੈਂ ਨਹੀਂ ਬੈਠਣਾ ਚਾਹੁੰਦਾ, ਪਰ ਸਿਸਟਮ ਦੇ ਵਿੱਚ ਵੜ ਕੇ ਕੰਮ ਕਰਨਾ ਠੀਕ ਹੁੰਦਾ ਕਿ ਸਿਸਟਮ ਦੇ ਬਾਹਰ ਰਹਿ ਕੇ ਠੀਕ ਹੁੰਦਾ? ਤੁਸੀਂ ਸਿਸਟਮ ਨੂੰ ਠੀਕ ਕਰਨਾ ਚਾਹੁੰਦੇ ਹੋ ਨਾ, ਤੁਸੀਂ ਚਾਹੁੰਦੇ ਹੋ ਕਿ ਮੈਂ ਲੌਜਿਕ ਦੇਣਾ ਚਾਹੁੰਦਾ ਤੇ ਲੌਜਿਕ ਦੇ ਨਾਲ ਨਾਲ SGPC ਦੀ ਚੋਣਾਂ ਲੜ ਲਓ। ਹੋ ਸਕਦਾ ਹੈ ਜੀ ਸਮਾਂ ਆ ਹੀ ਜਾਵੇ, ਲੋਕੀ ਜਦੋਂ ਭਾਂਡਾ ਭਰ ਜਾਂਦਾ ਆ, ਘੜਾ ਭਰ ਜਾਂਦਾ ਆ, ਹੋ ਸਕਦਾ ਡੁੱਲਣ ਵੀ ਲੱਗ ਜੇ, ਆਉਣ ਵਾਲੇ ਸਮੇਂ 'ਚ ਲੋਕਾਂ ਦਾ ਦਿਮਾਗ ਚੱਲੇਗਾ ਤੇ ਹੋ ਸਕਦਾ ਹੋਵੇ, ਹੋ ਸਕਦਾ ਇਦਾਂ ਦੀ ਆਵਾਜ਼ ਵੀ ਦੇ ਦਈਏ। ਚਲੋ ਦੈਟਸ ਵੈਰੀ ਨਾਈਸ, ਤੁਸੀਂ ਅੱਜ ਪਹਿਲੀ ਵਾਰ ਖੁਲਾਸਾ ਕੀਤਾ ਕਿ ਹੋ ਸਕਦਾ ਕਿ ਭਾਈ ਸਾਹਿਬ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ SGPC ਦੀ ਵੀ ਚੋਣਾਂ ਲੜ ਸਕਦੇ ਹਨ ਜੇਕਰ ਸਿਸਟਮ ਨੂੰ ਠੀਕ ਕਰਨਾ। ਥੈਂਕ ਯੂ, ਹੋ ਸਕਦਾ। ਤੇ ਜੀ ਤੁਸੀਂ ਆਪ ਸੁਣਿਆ, ਸਿਸਟਮ ਨੂੰ ਠੀਕ ਕਰਨਾ ਅਗਰ ਹੋਵੇ ਤਾਂ ਜੇ ਭਾਂਡਾ ਭਰ ਜਾਂਦਾ ਤਾਂ ਜਿਵੇਂ ਭਾਈ ਰਣਜੀਤ ਸਿੰਘ ਢੱਡਰੀ ਵਾਲਿਆਂ ਨੇ ਕਿਹਾ ਕਿ ਹੋ ਸਕਦਾ ਜੇਕਰ ਸੰਗਤ ਦੀ ਆਵਾਜ਼ ਹੋਵੇ ਤਾਂ ਮੈਂ SGPC ਦੀ ਚੋਣਾਂ ਵੀ ਲੜ ਸਕਦਾ। ਲੇਕਿਨ ਸਵਾਲ ਵੱਡਾ ਇੱਥੇ ਬਣਦਾ ਕਿ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ SGPC ਦੀ ਚੋਣਾਂ ਲੜ ਸਕਦੇ ਹਨ? ਸਵਾਲ ਇੱਥੇ ਇਹ ਬਣਦਾ, ਜਿਹੜੇ ਤਰਕ ਔਰ ਜਿਹੜੇ ਲੌਜਿਕ ਅਤੇ ਪ੍ਰੈਕਟੀਕਲ ਦੀ ਗੱਲ ਕਰ ਰਹੇ ਹਨ, ਉਹ ਕਹਿੰਦੇ ਕਿ ਮੈਂ ਇਹਨਾਂ ਪਰੰਪਰਾਵਾਂ ਨੂੰ ਨਹੀਂ ਮੰਨਦਾ, ਮੈਂ ਅਕਾਲ ਤਖਤ ਸਾਹਿਬ ਦੀ ਜਿਹੜੀਆਂ ਲੰਬੀਆਂ ਸਮੇਂ ਤੋਂ ਚੱਲਦੀਆਂ ਆ ਰਹੀਆਂ ਰਿਚੁਅਲਸ ਨੇ, ਮੈਂ ਉਹਨਾਂ ਨੂੰ ਨਹੀਂ ਮੰਨਦਾ। ਇੱਕ ਵੱਡਾ ਸਵਾਲ ਬਣਦਾ ਅੱਜ ਮੇਰੇ ਨਾਲ ਮੌਜੂਦ ਹੋਣਗੇ ਤਮਾਮ ਗੈਸਟ, ਮੈਂ ਉਹਨਾਂ ਨਾਲ ਵੀ ਤੁਹਾਨੂੰ ਜੀ ਆਇਆਂ ਨੂੰ ਕਰਾਵਾਂਗਾ। ਫਿਲਹਾਲ ਮੈਂ ਤੁਹਾਨੂੰ ਤਾਰੁਫ ਕਰਾ ਦੇਵਾਂ, ਤਰਲੋਚਨ ਸਿੰਘ ਦੁਪਾਲਪੁਰ ਮੇਰੇ ਨਾਲ ਮੌਜੂਦ ਨੇ, ਐਕਸ SGPC ਦੇ ਪ੍ਰਧਾਨ, SGPC ਦੇ ਜਿਹੜੇ ਮੈਂਬਰ ਸੀਗੇ, ਮਾਫੀ ਚਾਹਾਂਗਾ, ਉਹ ਰਹਿ ਚੁੱਕੇ ਨੇ, ਸਰਪੰਚ ਵੀ ਰਹਿ ਚੁੱਕੇ ਨੇ ਵਿਲੇਜ ਦੁਪਾਲਪੁਰ ਡਿਸਟ੍ਰਿਕਟ ਨਵਾਂਸ਼ਹਿਰ ਤੋਂ, ਔਰ ਅੱਜ ਕੱਲ੍ਹ ਕੈਲੀਫੋਰਨੀਆ ਦੇ ਵਿੱਚ ਕੈਲੀਫੋਰਨੀਆ ਦੇ ਵਸਨੀਕ ਨੇ, ਉਹਨਾਂ ਦਾ ਮੈਂ ਇਸ ਮੰਚ ਦੇ ਉੱਤੇ ਸਵਾਗਤ ਕਰਦਾ। ਚਾਹਾਂਗਾ ਕਿ ਤਰਲੋਚਨ ਸਿੰਘ ਦੁਪਾਲਪੁਰ ਹੋਰਾਂ ਨਾਲ ਅਸੀਂ ਰਾਬਤਾ ਕਰੀਏ, ਉਹਨਾਂ ਨੂੰ ਅਸੀਂ ਇਸ ਮੰਚ ਦੇ ਉੱਤੇ ਲੈ ਕੇ ਆਈਏ, ਉਹਨਾਂ ਦਾ ਨਿੱਘਾ ਸਵਾਗਤ ਕਰੀਏ। ਸੋ ਦੁਪਾਲਪੁਰ ਸਾਹਿਬ, ਤੁਹਾਡਾ ਸਵਾਗਤ ਹੈ। ਮੈਂ ਸਭ ਤੋਂ ਪਹਿਲਾਂ ਤੁਹਾਡੇ ਤੋਂ ਜਾਣਨਾ ਚਾਹਾਂਗਾ ਕਿ ਜਿਹੜੇ ਤਰਕ ਪ੍ਰਤੀਕ੍ਰਮ ਔਰ ਜਿਹੜੇ ਵਿਚਾਰ ਤੁਸੀਂ ਸੁਣੇ ਰਣਜੀਤ ਸਿੰਘ ਢੱਡਰੀਆਂ ਹੋਲੇ ਹੋਰਾਂ ਦੇ, ਸਵਾਲ ਮੇਰਾ ਇੱਥੇ ਹੋਏਗਾ ਕਿ ਅੱਜ ਉਹਨਾਂ ਨੂੰ ਅਕਾਲ ਤਖਤ ਸਾਹਿਬ ਬੁਲਾਇਆ ਜਾਂਦਾ, ਕਹਿੰਦੇ ਕਿ ਜੀ ਮੈਂ ਅਕਾਲ ਤਖਤ ਨਹੀਂ ਜਾਵਾਂਗਾ, ਮੈਂ SGPC ਚੋਣਾਂ ਲੜਾਂਗਾ, ਔਰ ਚੋਣਾਂ ਲੜਨ ਤੋਂ ਬਾਅਦ ਵੇਖਾਂਗੇ ਕੀ ਹੁੰਦਾ, ਤੁਸੀਂ ਆਪ ਸੁਣ ਲਿਆ। ਉਹਦੇ ਉੱਤੇ ਮੈਂ ਤੁਹਾਨੂੰ ਸਵਾਲ ਲਊਂਗਾ, ਫਿਲਹਾਲ ਮੈਂ ਇੱਕ ਬ੍ਰੇਕ ਲਈ ਇੱਥੇ ਰੁਕ ਰਿਹਾ, ਔਰ ਜਦ ਬ੍ਰੇਕ ਤੋਂ ਬਾਅਦ ਮੈਂ ਵਾਪਸ ਆਵਾਂਗਾ, SGPC ਨੂੰ ਲੈ ਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਲੈ ਕੇ ਜਿਹੜੇ ਸਵਾਲ ਅਸੀਂ ਅੱਜ ਇਸ ਮੰਚ ਦੇ ਉੱਤੇ ਰੱਖ ਰਹੇ ਹਾਂ ਉਹਨੂੰ ਵੀ ਅਸੀਂ ਜ਼ਰੂਰ ਪੁੱਛਾਂਗੇ। ਫਿਲਹਾਲ ਮਿਲਦੇ ਹਾਂ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਸਵਾਗਤ ਹੈ। ਗੱਲ ਇੱਥੇ ਰਣਜੀਤ ਸਿੰਘ ਢੱਡਰੀ ਵਾਲੇ ਹੋਰਾਂ ਦੀ ਹੋ ਰਹੀ ਹੈ, ਜਿਵੇਂ ਉਹਨਾਂ ਨੇ ਕਿਹਾ ਕਿ ਮੈਂ ਹੁਣ ਲੜਾਂਗਾ SGPC ਦੀਆਂ ਚੋਣਾਂ। ਸਵਾਲ ਇੱਥੇ ਇਹ ਬਣਦਾ ਕਿ ਜਿਹੜੇ ਉਹਨਾਂ ਨੇ ਗੱਲਾਂ ਕਹੀਆਂ, ਉਹਨਾਂ ਨੇ ਕਿਹਾ ਕਿ ਮੈਂ ਹੁਣ ਜਿਹੜਾ ਹੈਗਾ ਸਮਝਣ ਲੱਗ ਪਿਆ, ਮੈਂ ਹੁਣ ਪ੍ਰੈਕਟੀਕਲ ਹੋ ਗਿਆ, ਲੌਜਿਕ ਦੀ ਗੱਲ ਕਰਦਾ। ਸੋ ਕਿੰਨੇ ਕੁ ਲੌਜਿਕ ਦੀ ਗੱਲ ਉਹਨਾਂ ਵੱਲੋਂ ਕੀਤੀ ਜਾਂਦੀ ਹੈ ਜਾਂ ਫਿਰ ਕਿੰਨੇ ਉਹ ਪ੍ਰੈਕਟੀਕਲ ਹਨ? ਇੱਕ ਵੱਡਾ ਸਵਾਲ ਇਹ ਵੀ ਬਣਦਾ ਕਿ ਵਾਕਈ ਹੀ ਉਹ ਲੌਜਿਕ ਅਤੇ ਪ੍ਰੈਕਟੀਕਲ ਦੇ ਸਿਧਾਂਤਾਂ ਦੇ ਨਾਲ ਔਰ ਜਿਹੜੇ ਗੁਰੂ ਮਰਿਆਦਾ ਦੀ ਉਹ ਗੱਲ ਕਰਦੇ ਹਨ ਉਹਨਾਂ ਦੇ ਵਿੱਚ ਉਹਨਾਂ ਦਾ ਲੌਜਿਕ ਹੁੰਦਾ, ਗੱਲਾਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਡਾਕਟਰ ਅਨੁਰਾਗ ਸਿੰਘ ਸਾਡੇ ਨਾਲ ਜੁੜ ਗਏ ਨੇ, ਤਰਲੋਚਨ ਸਿੰਘ ਦੁਪਾਲਪੁਰ ਵੀ ਸਾਡੇ ਨਾਲ ਮੌਜੂਦ ਨੇ ਜੋ ਕਿ ਐਕਸ ਮੈਂਬਰ ਸੀਗੇ SGPC ਦੇ ਅਤੇ ਨਾਲ ਸਰਪੰਚ ਵੀ ਰਹੇ ਹਨ। ਅਤੇ ਜਿਹੜੀਆਂ ਪ੍ਰਤੀਕਿਰਿਆਵਾਂ ਮੈਂ ਉਹਨਾਂ ਤੋਂ ਸੁਣਾਂਗਾ, ਜਿਹੜੀ ਕਿ ਸਿਆਸੀ ਪ੍ਰਤੀਕਿਰਿਆਵਾਂ ਮੈਂ ਦੁਪਾਲਪੁਰ ਸਾਹਿਬ ਤੋਂ ਸੁਣਾਂਗਾ, ਲੇਕਿਨ ਮੈਂ ਇੱਥੇ ਡਾਕਟਰ ਅਨੁਰਾਗ ਸਿੰਘ ਹੋਰਾਂ ਦਾ ਇਸ ਮੰਚ ਦੇ ਉੱਤੇ ਸਵਾਗਤ ਕਰਦਾ, ਜਿਨ੍ਹਾਂ ਦੇ ਪਿਤਾ ਜੀ ਡਾਕਟਰ ਤਰਲੋਚਨ ਸਿੰਘ, ਜਿਨ੍ਹਾਂ ਦੀ ਬਹੁਤ ਵੱਡੀ ਦੇਣ ਸਿੱਖ ਕੌਮ ਨੂੰ ਰਹੀ। ਸਿੱਖ ਬੁੱਧੀਜੀਵੀਆਂ ਦੀ ਗੱਲ ਹੁੰਦੀ ਹੈ ਤਾਂ ਇਹਨਾਂ ਦਾ ਪੂਰਾ ਪਰਿਵਾਰ ਹਮੇਸ਼ਾ ਸਿੱਖ ਕੌਮ ਦੇ ਮਸਲਿਆਂ ਨੂੰ ਉਹਨਾਂ ਦੇ ਉੱਤੇ ਅਹਿਮ ਆਪਣੀ ਭੂਮਿਕਾ ਨਿਭਾਉਂਦਾ ਆਇਆ। ਅਤੇ ਹਿਸਟਰੀ ਦੀ ਗੱਲ ਕਰੀਏ, ਇਤਿਹਾਸ ਦੀ ਗੱਲ ਕਰੀਏ, ਤਾਂ ਬਾਕਾਇਦਾ ਕਈ ਸਾਰੀ ਬੁੱਕਸ ਜਿਹੜੀਆਂ ਹਨ ਡਾਕਟਰ ਅਨੁਰਾਗ ਸਿੰਘ ਵੱਲੋਂ ਜਨਤਕ ਕੀਤੀਆਂ ਗਈਆਂ ਹਨ, ਸਿੱਖ ਕੌਮ ਨੂੰ ਬਹੁਤ ਵੱਡੀ ਦੇਣ ਹੈਗੀ ਹੈ, ਉਹਨਾਂ ਬੁੱਕਾਂ ਦੇ ਰਾਹੀਂ ਕਈ ਸਾਰੇ ਇਤਿਹਾਸ ਦੇ ਨਾਲ ਜੋੜਿਆ ਵੀ ਗਿਆ। ਅਤੇ ਮੈਂ ਸਭ ਤੋਂ ਪਹਿਲਾਂ ਪ੍ਰਤੀਕਰਮ ਸੁਣਨਾ ਚਾਹਾਂਗਾ ਡਾਕਟਰ ਅਨੁਰਾਗ ਸਿੰਘ ਹੋਰਾਂ ਦੇ ਇਸ ਮੁੱਦੇ ਦੇ ਉੱਤੇ। ਡਾਕਟਰ ਸਾਹਿਬ, ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਕਹਿੰਦੇ ਹਨ ਕਿ ਮੈਨੂੰ ਹੁਣ ਗਿਆਨ ਹੋ ਗਿਆ, ਪਹਿਲਾਂ ਜੋ ਮੈਂ ਗਲਤੀਆਂ ਕੀਤੀਆਂ ਮੈਂ ਉਹਨੂੰ ਨਹੀਂ ਦੁਹਰਾਉਂਦਾ, ਔਰ ਮੈਂ ਅਕਾਲ ਤਖਤ ਸਾਹਿਬ ਨਹੀਂ ਜਾਵਾਂਗਾ, ਭਾਵੇਂ ਮੈਨੂੰ ਜੋ ਮਰਜ਼ੀ ਹੋ ਜਾਏ, ਮੈਨੂੰ ਪੰਨ ਤੋਂ ਛੇਕ ਵੀ ਦੇਣਗੇ, ਇਹਦਾ ਮੈਨੂੰ ਕੋਈ ਗਮ ਨਹੀਂ ਹੋਵੇਗਾ, ਮੈਂ ਗੁਰੂ ਸਾਹਿਬ ਨੂੰ ਮੰਨਣ ਵਾਲਾ, ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦਾ। ਗੁਰੂ ਗੋਬਿੰਦ ਸਿੰਘ ਜੀ ਨੇ ਤਾਂ ਮੇਰੇ ਬਾਰੇ ਨਹੀਂ ਕਿਹਾ ਕਿ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਜਨਮੇਗਾ ਉਹਨੂੰ ਪੰਨ ਤੋਂ ਛੇਕਿਆ ਜਾਵੇਗਾ,
ਸੋ ਮੈਂ ਮੈਨੂੰ ਹੁਣ ਗਿਆਨ ਹੋ ਗਿਆ ਆਈ ਫੋਲੋ ਦਾ ਟ੍ਰੈਂਡ ਕੀ ਕਹਿਣਾ ਚਾਹੋਗੇ ਤੁਹਾਡੇ ਓਪਨਿੰਗ ਕਮੈਂਟਸ ਰਾਗੀ ਦਰਸ਼ਨ ਸਿੰਘ ਨੇ ਵੀ ਇਹੀ ਕਿਹਾ ਸੀ ਰਾਗੀ ਦਰਸ਼ਨ ਸਿੰਘ ਨੇ ਵੀ ਇਹੀ ਕਿਹਾ ਸੀ ਜਦੋਂ ਉਹਨਾਂ ਨੂੰ ਕਿਹਾ ਕਿ ਭਾਈ ਤੁਸੀਂ ਸਾਰੀ ਉਮਰ ਕੀਰਤਨ ਕਰਦੇ ਰਹੇ ਹੋ ਦਸਮ ਗ੍ਰੰਥ ਦਾ ਤੇ ਹੁਣ ਤੁਸੀਂ ਕਹਿੰਦੇ ਹੋ ਵੀ ਉਹ ਗੁਰੂ ਸਾਹਿਬ ਦੀ ਰਚਨਾ ਨਹੀਂ ਉਹ ਕਹਿੰਦੇ ਮੈਨੂੰ ਗਿਆਨ ਹੀ ਹੁਣ ਹੋਇਆ ਤੇ ਦੂਸਰੀ ਗੱਲ ਉਹਨੇ ਇਹ ਕਹਿਤੀ ਕਿ ਵੀ ਮੈਂ ਕੀਰਤਨ ਅੰਮ੍ਰਿਤ ਕੀਰਤਨ ਤੋਂ ਕਰਦਾ ਸੀ ਮੈਨੂੰ ਪਤਾ ਨਹੀਂ ਸੀ ਕਿ ਇਹ ਦਸਮ ਗ੍ਰੰਥ ਦੀਆਂ ਰਚਨਾਵਾਂ ਹੁਣ ਆਪੇ ਉਹ ਆਪਣੇ ਆਪ ਨੂੰ ਕੰਟਰਡਿਕਟ ਕਰ ਗਏ ਕਿ ਵੀ ਉਹਨਾਂ ਨੂੰ ਇਹ ਵੀ ਨਹੀਂ ਪਤਾ ਸੀ ਵੀ ਇਹ ਗੁਰੂ ਗ੍ਰੰਥ ਸਾਹਿਬ ਦੀ ਰਚਨਾਵਾਂ ਇਹਨੂੰ ਮੈਂ ਗੁਰੂ ਗ੍ਰੰਥ ਸਾਹਿਬ ਵੀ ਨਹੀਂ ਪੜ੍ਹਿਆ ਉਹ ਹੁਣ ਇਹ ਕਹਿ ਰਹੇ ਨੇ ਕਿ ਮੈਨੂੰ ਗਿਆਨ ਹੋ ਗਿਆ ਹੁਣ ਗਿਆਨ ਤਾਂ ਕਈ ਤਰ੍ਹਾਂ ਦਾ ਹੁੰਦਾ ਇੱਕ ਵਿਵੇਕ ਹੁੰਦਾ ਇੱਕ ਅਵਿਵੇਕ ਹੁੰਦਾ ਤੇ ਜਦੋਂ ਅਕਾਲ ਤਖਤ ਸਾਹਿਬ ਨਹੀਂ ਜਾਣਾ ਉਹ ਕਿਸੇ ਨੂੰ ਇਹ ਗੋਦੀ ਚੁੱਕ ਕੇ ਨਹੀਂ ਲਿਜਾਣਾ ਕਿਸੇ ਨੇ ਕਹਿਣਾ ਨਹੀਂ ਵੀ ਤੁਸੀਂ ਆ ਜਾਓ ਉਹਨਾਂ ਨੂੰ ਮੇਰੇ ਖਿਆਲ ਹੈ ਜਿੰਨੀ ਕੁ ਮੌਕੇ ਦਿੱਤੇ ਗਏ ਨੇ ਇੱਕ ਹੁੰਦੀ ਹੈ ਜੇ ਤੁਸੀਂ ਇਨਕੁਆਇਰੀ ਵੀ ਕਰੋ ਨਾ ਉਹਨੂੰ ਕਹਿੰਦੇ ਰੀਜ਼ਨੇਬਲ ਅਪਰਚੁਨਿਟੀ ਇੱਥੇ ਅਬੰਡੈਂਟ ਅਪਰਚੁਨਿਟੀਜ਼ ਦਿੱਤੀਆਂ ਹੈਗੀਆਂ ਨੇ ਨੋਟ ਕਿ ਇੱਕ ਉਹਨਾਂ ਦੀ ਮਰਜ਼ੀ ਮੁਤਾਬਕ ਥਾਂ ਵੀ ਚੁਣੇਗੀ ਡੇਟ ਵੀ ਚੁਣੇਗੀ ਬੰਦੇ ਵੀ ਚੁਣ ਲਏ ਤੇ ਫਿਰ ਜਦ ਆਪਾਂ ਵੈਸੇ ਤਾਂ ਕੋਈ ਬਹਿਸ ਦਾ ਮੁੱਦਾ ਨਹੀਂ ਹੁੰਦਾ ਵਿਵੇਕ ਦੀ ਗੱਲ ਹੁੰਦੀ ਹੈ ਵਿਵੇਕ ਦੇ ਵਿੱਚ ਕੋਈ ਟਕਰਾਓ ਨਹੀਂ ਹੁੰਦਾ ਜੇ ਟਕਰਾਓ ਕਰ ਲਿਆ ਤੇ ਇਹਦਾ ਮਤਲਬ ਹੈ ਕਿ ਮੈਂ ਇੱਕ ਧਿਰ ਬਣ ਗਿਆ ਗੁਰੂ ਪੰਥ ਦੇ ਵਿੱਚ ਧਿਰ ਕੋਈ ਨਹੀਂ ਚੱਲੀ ਅੱਜ ਤੱਕ ਨਹੀਂ ਚੱਲੀ ਸ਼ੁਰੂ ਤੋਂ ਗੁਰੂ ਪੰਥ ਤੋਂ ਚੱਲੇ ਨੇ ਮਿਹਰਬਾਨ ਜਿਹੜੇ ਮੀਣੇ ਜਿਹਨਾਂ ਨੂੰ ਬਾਅਦ ਕਿਹਾ ਗਿਆ ਉਹਨਾਂ ਨੇ ਆਪਣੀ ਬਾਣੀ ਵੀ ਰਚ ਲਈ ਛੇਵੇਂ ਸੱਤਵੇਂ ਅੱਠਵੇਂ ਪਾਤਸ਼ਾਹ 'ਚ ਬਾਣੀ ਵੀ ਰਚ ਲਈ ਉਹਨਾਂ ਨੇ ਨਾਨਕ ਪਦ ਲਗਾ ਕੇ ਰਚੀ ਔਰ ਸਾਡੇ ਛੇਵੇਂ ਸੱਤਵੇਂ ਅੱਠਵੇਂ ਪਾਤਸ਼ਾਹ ਨੇ ਉਹ ਬਾਣੀ ਨਹੀਂ ਰਚੀ ਤੇ ਉਹਨਾਂ ਨੂੰ ਬਿਲਕੁਲ ਅਲੱਗ ਕਰਕੇ ਰੱਖਤਾ ਅੱਜ ਕੌਣ ਉਹਨਾਂ ਨੂੰ ਕੋਈ ਪੁੱਛਦਾ ਔਰ ਜਿੰਨੇ ਵੀ ਹੋਏ ਨੇ ਬੰਦੇ ਜਿੰਨੇ ਵੀ ਚਾਹੇ ਮੀਣੇ ਹੋਏ ਨੇ ਚਾਹੇ ਮਸੰਦ ਹੋਏ ਨੇ ਚਾਹੇ ਧੀਰ ਮਲੀਏ ਹੋਏ ਚਾਹੇ ਰਾਮ ਰਈਏ ਹੋਏ ਐਨ ਨਰਿੰਜੜੀਏ ਫਿਰ ਨਿਰਕਾਰੀ ਰਾਧਾ ਸਵਾਮੀ ਜਿੰਨੇ ਵੀ ਹੋਏ ਨੇ 50-60 ਸਾਲ ਤੋਂ ਉੱਤੇ ਕਿਸੇ ਨੇ ਵੀ ਅੱਗੇ ਨਹੀਂ ਚੱਲ ਸਕਿਆ ਅਤੇ ਗੁਰੂ ਪੰਥ ਜਿਹੜਾ ਗੁਰੂ ਪੰਥ ਹੀ ਰਿਹਾ ਸ਼ੁਰੂ ਤੋਂ ਲੈ ਕੇ ਹੁਣ ਤੱਕ ਅਤੇ ਗੁਰੂ ਪੰਥ ਦੇ ਫਿਰ ਇਹਦੇ ਤੁਸੀਂ ਦੇਖੋਗੇ ਜ਼ਿਕਰ ਜਿਹੜਾ ਭਾਈ ਦਇਆ ਸਿੰਘ ਦੇ ਰਹਿਤਨਾਮੇ 'ਚ ਵੀ ਹੈ ਗੁਰੂ ਸਾਹਿਬ ਵੇਲੇ ਵੀ 5 ਤਰ੍ਹਾਂ ਦੇ ਸਿੱਖ ਸੀ ਪਹਿਲੇ ਭੇਖੀ ਸਿੱਖ ਦੂਸਰੇ ਧੰਦੇ ਦੇ ਸਿੱਖ ਤੀਸਰੇ ਹਿੱਤਸੀ ਸਿੱਖ ਦੇਖਾ ਰਹੇ ਅਤੇ ਪੰਜਵੇਂ ਸਿੱਧਕੀ ਸਿੱਖ ਜਿਹਦੀ ਆਪਾਂ ਅਰਦਾਸ ਕਰਦੇ ਹਾਂ ਅਤੇ ਅਰਦਾਸ ਦਾ ਇਹ ਵਿਰੋਧ ਕਰਦੇ ਨੇ ਕਿਉਂਕਿ ਸਿੱਧਕੀ ਹੋਣ ਅਤੇ ਅਰਦਾਸ ਦਾ ਵਿਰੋਧ ਹੀ ਨਾ ਹੋਵੇ ਸਿੱਧਕੀ ਸਿੱਖ ਜਿਹੜੇ ਨੇ ਉਹੀ ਜਿਹੜੇ ਨੇ ਗੁਰੂ ਪੰਥ ਪ੍ਰਵਾਨ ਹੈ ਬਾਕੀ ਬੜੇ ਤੁਰੇ ਫਿਰਦੇ ਨੇ ਮੈਂ ਨਹੀਂ ਕਹਿੰਦਾ ਕਿ ਵੀ ਸਾਰੇ ਐਸ ਜੀ ਪੀ ਸੀ ਚੰਗੇ ਨੇ ਅਤੇ ਸਾਰੇ ਕਮੇਟੀਆਂ 'ਚ ਚੰਗੇ ਹੋਣਗੇ ਅਤੇ ਸਾਰੇ ਮਾੜੇ ਵੀ ਨਹੀਂ ਹੋਣਗੇ ਤੀਸਰੀ ਗੱਲ ਇਹਦੇ ਵਿੱਚ ਗੁਰੂ ਨੇ ਦੋ ਹੀ ਪਾਠ ਦੱਸੇ ਨੇ ਉਹ ਬਾਕੀ ਵੀ ਧਰਮ ਨੇ ਦੋ ਹੀ ਪਾਠ ਨੇ ਇੱਕ ਹੈ ਪਰਮਾਰਥ ਦੂਸਰਾ ਹੈ ਪਦਾਰਥ ਅਤੇ ਪਰਮਾਰਥ ਦੇ ਰਾਹ ਦੇ ਉੱਤੇ ਬੰਦਾ ਜਿਹੜਾ ਚੱਲਦਾ ਹੈ ਉਹ ਟਕਰਾਓ ਨਹੀਂ ਰਹਿੰਦਾ ਕਿਸੇ ਨਾਲ ਗੁਰੂ ਸਾਹਿਬ ਨੇ ਜਿੱਥੇ ਸੰਵਾਦ ਕੀਤਾ ਉੱਥੇ ਇਹ ਨਹੀਂ ਕਿਹਾ ਵੀ ਤੇਰਾ ਧਰਮ ਮਾੜਾ ਉਹਦੇ 'ਚ ਕੁਰੀਤਾਂ ਆਈ ਕੁਰੀਤੀਆਂ ਆਈਆਂ ਉਹਦੇ ਉਹਦਾ ਉਹਨਾਂ ਨੇ ਪੁਆਇੰਟ ਆਊਟ ਕਰਤਾ ਨਾਲ ਇਹ ਨਹੀਂ ਕਿਹਾ ਕਿ ਤੂੰ ਮੇਰੇ ਵਾਲਾ ਧਰਮ ਜੁਆਇਨ ਕਰ ਕੋਈ ਕੰਪਲਸ਼ਨ ਵੀ ਨਹੀਂ ਸੀ ਡੰਕਨ ਕਵਿਨਲੀਜ਼ ਇੱਕ ਔਥਰ ਹੋਏ ਨੇ ਥਿਓਸੋਫਿਕਲ ਸੋਸਾਇਟੀ ਨਾਲ ਜੁੜੇ ਸੀ 25 ਕਿਤਾਬਾਂ ਉਹਨੇ ਲਿਖੀਆਂ ਗੋਸਪਲ ਸੀਰੀਜ਼ ਉਹਨਾਂ ਦੀ ਕਿਤਾਬ ਹੈ ਗੋਸਪਲ ਆਫ ਗੁਰੂ ਗ੍ਰੰਥ ਸਾਹਿਬ ਬਹੁਤ ਸੋਹਣੀ ਉਹਨਾਂ ਨੇ ਦੋ ਲਾਈਨਾਂ 'ਚ ਉਹਦੇ 'ਚ ਬਿਆਨ ਕੀਤਾ ਕਿ ਸਿੱਖ ਸਿੱਖ ਦੇ ਘਰ ਪੈਦਾ 'ਚ ਸਿੱਖ ਨਹੀਂ ਬਣਦਾ ਸਿੱਖ ਸਿੱਖੀ ਅਪਣਾ ਕੇ ਸਿੱਖ ਬਣਦਾ ਅਤੇ ਜੇ ਮੈਂ ਰਾਹ ਆਪਣਾ ਅਲੱਗ ਕਰ ਲਿਆ ਤਾਂ ਉਹਦਾ ਸਿੱਖ ਸਿੱਖ ਜਾਂ ਗੁਰੂ ਪੰਥ ਨਹੀਂ ਉਹਦਾ ਜ਼ਿੰਮੇਵਾਰ ਹੈਗਾ ਉਹਦੇ ਤੁਸੀਂ ਆਪ ਹੋ ਤੁਸੀਂ ਆਪਣਾ ਪੰਥ ਚਲਾਓ ਇੱਥੇ ਕਈਆਂ ਨੇ ਚਲਾਇਆ ਆ ਰਾਮ ਰੀਮ ਨੇ ਵੀ ਚਲਾ ਕੇ ਦੇਖ ਲਿਆ ਬੜਿਆਂ ਨੇ ਚਲਾਇਆ ਉਹ ਪਰ ਕਾਮਯਾਬ ਨਹੀਂ ਹੋਏ ਗੁਰੂ ਪੰਥ ਹੁੰਦੀ ਰਹੇਗਾ ਜਿਵੇਂ ਹੈਗਾ ਉਹ ਚੱਲਦਾ ਰਹੇਗਾ ਇਹ ਨਹੀਂ ਤਾਂ ਨਾ ਹੀ ਸੁਧਾਰਨ ਦਾ ਕੋਈ ਇਹਦੇ 'ਚ ਪ੍ਰੋਵੀਜ਼ਨ ਹੈ ਨਹੀਂ ਤਾਂ ਗੁਰੂ ਰਾਮਦਾਸ ਜੀ ਨੂੰ ਜੇ ਲੋਕ ਕਹਿੰਦੇ ਮਹਾਰਾਜ ਪਹਿਲਾਂ ਤਾਂ ਆਹ ਜਿਹੜਾ ਪ੍ਰੀਤੀ ਚੰਦ ਹੈ ਨਾ ਇਹਨੂੰ ਸੁਧਾਰ ਲਓ ਫਿਰ ਪੰਥ ਚੱਲੇਗਾ ਨਾ ਪ੍ਰੀਤੀ ਚੰਦ ਸੁਧਰਦਾ ਅਤੇ ਨਾ ਹੀ ਅੱਗੇ ਪੰਥ ਚੱਲਦਾ ਜੀ ਪਰ ਡਾਕਟਰ ਸਾਹਿਬ ਜਦ ਵੀ ਆਪਾਂ ਉਹਨਾਂ ਨੂੰ ਸਵਾਲ ਕੀਤੇ ਉਹਨਾਂ ਨੇ ਕਿਹਾ ਕਿ ਮੇਰੀ ਲੜਾਈ ਜਿਹੜੀ ਹੈ ਉਹ ਅਕਾਲ ਤਖਤ ਸਾਹਿਬ ਦੇ ਨਾਲ ਨਹੀਂ ਹੈਗੀ ਮੇਰੀ ਲੜਾਈ ਜਿਹੜੀ ਹੈਗੀ ਹੈ ਉਹ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਨੇ ਜੋ ਕਿ ਨਿਰਪੱਖ ਗੱਲ ਨਹੀਂ ਕਰਦੇ ਉਹਨਾਂ ਦੇ ਨਾਲ ਮੇਰੀ ਲੜਾਈ ਹੈ ਮੈਂ ਬੱਕਰੇ ਵੱਢਣ ਦੀ ਜਿਹੜੀ ਪਰੰਪਰਾ ਹੈ ਉਹਨਾਂ ਨੂੰ ਨਹੀਂ ਮੰਨਦਾ ਜਿਹੜੀ ਆਰਤੀ ਕੀਤੀ ਜਾਂਦੀ ਹੈ ਜੋਤ ਲਾ ਕੇ ਘੁਮਾਈ ਜਾਂਦੀ ਹੈ ਮੈਂ ਉਹਨੂੰ ਨਹੀਂ ਮੰਨਦਾ ਸੋ ਇਹ ਪਰੰਪਰਾਵਾਂ ਕਿ ਅਕਾਲ ਤਖਤ ਸਾਹਿਬ ਨੂੰ ਐਂਡੋਰਸ ਕਰਦਾ ਮੈਂ ਜ਼ਰੂਰ ਜਾਣਾ ਚਾਹਾਂਗਾ
ਦੇਖੋ ਗੱਲ ਹੈ ਕਿ ਜੇ ਤਾਂ ਇਹ ਗੱਲ ਤੇ ਆਉਂਦੇ ਨੇ, ਇਸ ਗੱਲ ਤੇ ਵੀ ਮੈਂ ਪੁਰਾਣੀਆਂ ਫੋਟੋਆਂ ਦਿਖਾ ਸਕਦਾ ਜਿਹੜੀ ਬੱਕਰੇ ਵੱਢਣ ਦੀ ਗੱਲ ਕਹਿੰਦੇ ਨੇ ਕਿ ਅਮਰਨਾਮਾ ਪੜ੍ਹੋ ਭਾਈ ਨੱਥੇ ਦਾ, ਗੁਰੂ ਗੋਬਿੰਦ ਸਿੰਘ ਦਾ ਢਾਡੀ ਸੀ, ਠੀਕ ਹੈ, ਤੇ ਬੰਦਾ ਬਹਾਦਰ ਜਦੋਂ ਇਸ਼ਨਾਨ ਕਰਨ ਜਾਂਦਾ ਗੋਦਾਵਰੀ ਤੇ ਉਹਦੀਆਂ ਸਾਰੀਆਂ ਜੋ ਸੀ ਭੇਡਾਂ ਸ਼ੇਡਾਂ ਸਭ ਵੱਢੀਆਂ ਨਾ ਗੁਰੂ ਸਾਹਿਬ ਨੇ, ਕਿਉਂ ਵੱਢੀਆਂ? ਉਹ ਇੱਕ ਹੈ ਮਨ ਦਾ ਭੈ ਖਤਮ ਕਰਨ ਲਈ, ਤੇ ਜੇ ਚਿਕਨ ਹਾਰਟਡ ਬੰਦਾ ਉਹਨੇ ਜਾ ਕੇ ਜੰਗ ਦੇ ਵਿੱਚ ਜੰਗ ਨਹੀਂ ਕਰ ਸਕਣੀ। ਅਸ਼ੋਕ ਦੀ ਗ੍ਰੇਟ ਜਿਹਨੂੰ ਕਹਿੰਦੇ ਸੀ, ਜੰਗ ਦੇ ਵਿੱਚ ਇੰਨਾ ਨੁਕਸਾਨ ਕਰਕੇ ਜਦੋਂ ਉਹਨੂੰ ਬੁੱਧਿਜ਼ਮ, ਫਿਰ ਉਹਨੇ ਬੁੱਧਿਜ਼ਮ ਬਣਾਇਆ ਨਾ, ਤੇ ਉਹਨੇ ਹਥਿਆਰ ਸੁੱਟ ਦਿੱਤੇ, ਹਥਿਆਰ ਸੁੱਟਤੇ ਤੇ ਫਿਰ ਕੀ ਹੋਇਆ, ਹਿੰਦੁਸਤਾਨ ਫਿਰ ਗੁਲਾਮ ਹੀ ਰਿਹਾ। ਫਿਰ ਗੁਰੂ ਸਾਹਿਬ ਨੇ ਜਿਹੜਾ ਖਾਲਸਾ ਪੈਦਾ ਕੀਤਾ, ਸ਼ਮਸ਼ੀਰ ਖਾਲਸਾ, ਉਸ ਨੇ ਫਿਰ ਹਿੰਦੁਸਤਾਨ ਆਜ਼ਾਦ ਕਰਾਇਆ ਸੀ। ਪਰ ਇਹ ਸ਼ਮਸ਼ੀਰ ਜਿਹੜੀ ਹੈ ਮਜ਼ਲੂਮਾਂ ਦੀ ਰੱਖਿਆ ਲਈ ਸੀ, ਸੈਲਫ ਡਿਫੈਂਸ ਹੀ ਸੀ। ਗੁਰੂ ਗੋਬਿੰਦ ਸਿੰਘ ਨੇ ਸ਼ਿਵਾ ਜੀ ਨਾਲੋਂ ਜ਼ਿਆਦਾ ਲੜਾਈਆਂ ਲੜੀਆਂ, ਸਾਰੀਆਂ ਜਿੱਤੀਆਂ ਇੱਕ ਨੂੰ ਛੱਡ ਕੇ, ਜਿਹੜੀ ਖੀਰ ਲਈ ਸੀ ਉਹ ਵੀ ਮੋਰਲ ਵਿਕਟਰੀ ਨੂੰ ਗਿਣਿਆ ਜਾਂਦਾ, ਪਰ ਕਿਸੇ ਦੀ ਇੱਕ ਇੰਚ ਵੀ ਟੈਰੀਟਰੀ ਨਹੀਂ ਲਈ। ਇਹ ਗੁਰੂ ਸਾਹਿਬ ਦਾ ਫਲਸਫਾ ਸੀ ਡਿਵਾਈਨ ਸੋਰਸ ਦਾ, ਇਹ ਸਿਰਫ ਸਾਡੇ ਹੀ ਨਹੀਂ, ਇਹ ਸਾਰੇ ਧਰਮਾਂ ਦੇ ਵਿੱਚ ਡਿਵਾਈਨ ਸੋਰਸ ਦਾ ਫਲਸਫਾ ਇਹੀ ਚੱਲਦਾ। ਤੇ ਜੇ ਉਹ ਕਹੋ ਜੀ ਮੈਂ ਇਹ ਨਹੀਂ ਮੰਨਦਾ, ਮੈਂ ਆਰਤੀ ਨੂੰ ਨਹੀਂ ਮੰਨਦਾ, ਤੇ ਨਾ ਮੰਨੋ, ਤੁਹਾਨੂੰ ਕਿਸੇ ਨੇ ਕੋਈ ਕਿਹਾ ਤੇ ਹੈ ਨਹੀਂ ਵੀ ਤੁਸੀਂ ਮੰਨੋ। ਬੜੇ ਬੰਦੇ ਐਸੇ ਨੇ ਜਿਹੜੇ ਕਹਿੰਦੇ ਮੈਂ ਗੁਰੂ ਗ੍ਰੰਥ ਸਾਹਿਬ ਨੂੰ ਵੀ ਨਹੀਂ ਮੰਨਦਾ, ਹੋਏ ਨੇ ਨਾ ਭਸੌੜੀਏ ਜਿਹਨਾਂ ਨੇ ਗੁਰੂ ਗ੍ਰੰਥ ਸਾਹਿਬ ਵੀ ਵੱਖਰਾ ਬਣਾ ਲਿਆ ਸੀ। ਬੜੇ ਬੰਦੇ ਨੇ ਜਿਹੜੇ ਕਹਿੰਦੇ ਮੈਂ ਅੰਮ੍ਰਿਤ ਨੂੰ ਨਹੀਂ ਮੰਨਦਾ। ਹੁਣ ਦਰਸ਼ਨ ਸਿੰਘ ਨੇ ਆਪਣਾ ਅੰਮ੍ਰਿਤ ਤਿਆਰ ਕੀਤਾ ਜਿਹੜਾ, ਅੱਜ ਤੱਕ ਉਹਦੀ ਫੈਮਿਲੀ ਨੇ ਨਹੀਂ ਛਕਿਆ, ਉਹ ਤੇ ਹੋਰ ਕਿਹਨੇ ਛਕਣਾ। ਹਾਂ ਮੈਂ ਇਹ ਨਹੀਂ ਕਹਿੰਦਾ ਕਿ ਮੇਰੀ ਇੱਕ ਬੁੱਕ ਵੀ ਆ ਰਹੀ ਆ ਸਿੱਖਿਜ਼ਮ ਦਾ ਤਾਂਤਰਿਕ ਯੁੱਗ, ਸ਼੍ਰੋਮਣੀ ਕਮੇਟੀ ਨੇ ਯੋਗੀ ਭਜਨ ਨੂੰ ਜਿਹੜੀ ਜਿਹੜੀ ਕਿ ਸੈਂਕਸ਼ਨਸ ਦਿੱਤੀਆਂ ਉਸ ਦੇ ਉੱਤੇ, ਉਸ ਡਾਕਟਰ ਸਾਹਿਬ ਤੁਹਾਡੀ ਆਵਾਜ਼ ਨਹੀਂ ਆ ਰਹੀ, ਮੈਂ ਤਰਲੋਚਨ ਸਿੰਘ ਦੁਪਾਲਪੁਰ ਜਿਹੜੇ ਨੇ ਉਹਨਾਂ ਦੇ ਕੋਲ ਜਾਣਾ ਚਾਹਾਂਗਾ। ਦੁਪਾਲਪੁਰ ਸਾਹਿਬ, ਅਕਾਲ ਤਖਤ ਸਾਹਿਬ ਦੇ ਜਥੇਦਾਰ ਤਲਬ ਕਰਦੇ ਹਨ, ਬੁਲਾਉਂਦੇ ਹਨ ਕਿ ਆ ਕੇ ਮੈਨੂੰ ਮਿਲੋ, ਫਰਮਾਨ ਜਾਰੀ ਹੁੰਦਾ ਹੈ। ਉੱਥੇ ਦੂਜੇ ਪਾਸੇ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਕਹਿੰਦੇ ਹਨ ਕਿ ਮੈਂ SGPC ਚੋਣ ਲੜਾਂਗਾ, ਕੌਨਸਟੀਟਿਊਸ਼ਨ ਇਜਾਜ਼ਤ ਦਿੰਦਾ? ਕੋਈ ਗੱਲ ਕਰਨ ਤੋਂ ਪਹਿਲਾਂ, ਸਭ ਤੋਂ ਪਹਿਲਾਂ ਮੈਂ ਜਸ ਚੈਨਲ ਦੇ ਅੱਜ ਦਾ ਮੁੱਦਾ ਪ੍ਰੋਗਰਾਮ ਦੇ ਸਾਰੇ ਦਰਸ਼ਕਾਂ ਨੂੰ ਅਤੇ ਡਾਕਟਰ ਸਾਹਿਬ ਨੂੰ, ਤੁਹਾਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਰਹੀ ਗੱਲ ਤੁਹਾਡੇ ਸਵਾਲ ਦੀ, ਜਿਹੜਾ ਵੀ ਕੋਈ ਅੰਮ੍ਰਿਤਧਾਰੀ ਗੁਰਸਿੱਖ ਹੈਗਾ ਉਹ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਲੜ ਸਕਦਾ ਹੈ, ਇਹਦੇ ਵਿੱਚ ਕੋਈ ਇਹੋ ਜਿਹਾ ਸਵਾਲ ਨਹੀਂ ਹੈ ਕਿ ਉਹ ਚੋਣ ਨਹੀਂ ਲੜ ਸਕਦੇ, ਉਹ ਚੋਣਾਂ ਜੀ ਸਕਦੇ ਲੜਨ। ਜੇਕਰ ਕੋਈ ਤਨਖਾਹੀਆ ਘੋਸ਼ਿਤ ਹੁੰਦਾ ਤੇ ਉਹ ਵੀ ਲੜ ਸਕਦਾ? ਜੇਕਰ ਕੋਈ ਤਨਖਾਹੀਆ ਘੋਸ਼ਿਤ ਕਿਸੇ ਨੂੰ ਕੀਤਾ ਜਾਂਦਾ ਤੇ ਉਹ ਵੀ ਲੜ ਸਕਦਾ? ਨਹੀਂ, ਉਹ ਨਹੀਂ ਲੜ ਸਕਦਾ, ਕਿਉਂਕਿ ਉੱਥੇ ਫਾਰਮ ਦੇ ਜੇ ਭਰਨਾ ਪੈਂਦਾ ਹੈ ਤੇ ਮੈਂ ਸੀਗੇ ਖਾਲਸਾ ਸਾਹਿਬ ਨੂੰ ਸਮਾਨ ਕੀਤਾ ਜੀ। ਤੇ ਜੀ ਜਿਹੜਾ ਦੂਜਾ ਸਵਾਲ ਤੁਸੀਂ ਕੀਤਾ ਸੀ ਅਕਾਲ ਤਖਤ ਸਾਹਿਬ ਨੂੰ ਬੁਲਾਉਣ ਦਾ, ਹਲਵਾਲੀ ਸਾਹਿਬ ਮੈਂ ਬੇਨਤੀ ਕਰਾਂਗਾ ਕਿ ਜਿਵੇਂ ਨਾ ਗੁਰੂ ਸਾਹਿਬ ਨੇ ਕਿਹਾ ਸੀਗਾ ਕਿ ਬਾਬਾ ਆਖੇ ਪਾਤਸ਼ਾਹ ਬਾਜੋ ਦੋਨੋਂ ਰੋਈ, ਇਸ ਵੇਲੇ ਜਿਹੜਾ ਇਹ ਭੰਗੜਪੁਰ ਸਾਹਿਬ ਬਹੁਤ ਘਰਾਣੇ ਪਾਇਆ ਹੋਇਆ, ਇਹਦੇ ਸਿੱਖ ਪੰਥ ਦੇ ਵਿੱਚ ਜਿਹੜਾ ਵਿਗਾੜ ਪੈਦਾ ਪਾਇਆ ਹੋਇਆ, ਕਿਸੇ ਦਾ 80% ਕਸੂਰ ਹੈ, ਕਿਸੇ ਦਾ 30%, ਕਿਸੇ ਦਾ 20% ਹੈਗਾ ਦੋਹਾਂ ਧਿਰਾਂ ਦਾ ਜੀ। ਪਹਿਲਾਂ ਮੈਂ ਗੱਲ ਕਰਾਂ ਬਾਬੇ ਢੁੰਡੀਆਂ ਵਾਲਿਆਂ ਦੀ, ਉਹ ਕਹਿੰਦੇ ਕਿ ਮੈਂ ਅਕਾਲ ਤਖ਼ਤ ਨਹੀਂ ਜਾਵਾਂਗਾ, ਤੇ ਦੂਸਰੇ ਪਾਸੇ ਕਹਿ ਰਹੇ ਕਿ ਮੈਂ ਸ਼੍ਰੋਮਣੀ ਕਮੇਟੀ ਦੀ ਚੋਣ ਲੜ ਸਕਦਾ, ਤੇ ਮੰਨ ਲਓ ਉਹ ਸ਼੍ਰੋਮਣੀ ਕਮੇਟੀ ਦੀ ਚੋਣ ਲੜਦੇ ਆ ਤੇ ਜਿੱਤ ਜਾਂਦੇ ਆ, ਤੇ ਫਿਰ ਉਹ ਤੀਜਾ ਸਿੰਘ ਢੁੰਡੀਆਂ ਵਾਲੇ ਜਾਣ ਕਿ ਨਹੀਂ ਅੰਬਰਸਰ ਜਾਣਗੇ, ਜਨਤਾ ਨੂੰ ਬੁਲਾਇਆ ਕਰਨ ਜਿੱਤ ਜਾਂਦੇ, ਅੰਬਰਸਰ ਤਾਂ ਜਾਣਾ ਪਊਗਾ। ਦੂਸਰੇ ਨੰਬਰ ਤੇ ਗੱਲ ਹੈਗੀ ਇਹ ਭਾਈ ਸਾਹਿਬ, ਉਹ ਠੀਕ ਹੈ ਕਿ ਸਿਸਟਮ ਬਹੁਤ ਖਰਾਬ ਹੋ ਚੁੱਕਾ, ਸਾਨੂੰ ਪਤਾ ਕਿ ਅੱਜ ਸਾਡੇ ਉੱਤੇ ਰਾਜਨੀਤੀ ਭਾਵੀ ਹੈ, ਇੱਕ ਇਹੋ ਜਿਹਾ ਪਰਿਵਾਰ ਨੇ ਸਾਡੇ ਪੰਥ ਉੱਤੇ ਫਿਕਰਤ ਮਾਰੀ ਹੋਈ ਆ, ਉਸ ਜਖਮ ਨੂੰ ਤੋੜਨ ਵਾਸਤੇ ਅਸੀਂ ਕਿਸੇ ਨੇ ਸੱਠ ਪ੍ਰਾਂਤ ਦਾ ਮੁੱਦਾ ਬਣਾਇਆ ਹੋਇਆ, ਕਿਸੇ ਨੇ ਕੋਈ ਮੁੱਦਾ ਬਣਾਇਆ, ਕਦੇ ਗੁਰਦੁਆਰਾ ਵੀ ਇਕੱਠੇ ਮਿਲਦੇ ਆ, ਕਦੇ ਕੋਈ ਮੀਤ ਮਿਲਦੀ ਆ, ਇਹ ਸਾਰੀਆਂ ਧੁੱਪੀ ਹੁੰਦੀ ਹੈ। ਭਾਈ ਸਾਹਿਬ ਵਾਰ ਵਾਰ ਕਹਿੰਦੇ ਹੈਗੇ ਆ ਕਿ ਮੈਂ ਅਕਾਲ ਤਖ਼ਤ ਨਹੀਂ ਜਾਵਾਂਗਾ, ਨਹੀਂ ਜਾਵਾਂਗਾ, ਲੇਕਿਨ ਉਹ ਜਦੋਂ ਕੋਈ ਵੀ ਬੁਲਾਉਂਦਾ, ਕੋਈ ਰੇਡੀਓ ਸਿੱਖ ਵਾਲਾ ਬੁਲਾਉਂਦਾ, ਕੋਈ ਪੱਤਰਕਾਰ ਬੁਲਾਉਂਦਾ, ਉੱਥੇ ਤੱਕ ਕਿ ਉਹ ਸ਼ੋਅ ਕਰ ਲੈਂਦੇ ਹੈਗੇ ਆ ਕਿ ਇਹ ਚੈਨਲ ਵਾਲੇ ਰਹਿਤ
ठीक है दीपालपुर साहब, मैं थोड़े को वापस आवाँगा, एक ब्रेक लिए इतने रुक रहे हैं और जब ब्रेक तो बाद वापस आवाँगा, लगातार साढ़े सवाल जारी रहेंगे। मैं अपने दर्शकों को भी अपील करता जेकर कोई सवाल तुम भी पूछना चाहते हो तो सू लाइव कॉल कर सकते हो, अपने विचार साझे कर सकते हो। लाइव कॉल का जो नंबर है टीवी स्क्रीन तो चल रहा है, कॉल करके अपने विचार भी रखो। मैं ईमेल कर सकते हो harkeerat@justbroadcasting.com info@justbroadcasting.com के उत्ते। फिलहाल रुक रहे हैं एक ब्रेक लिए। ब्रेक तो बाद स्वागत है। काफ़ी सारे कॉलर्स भी साढ़े जुड़े हुए हैं, उन्होंने भी सवाल हैं, पैनलिस्ट भी साढ़े जुड़े हुए हैं, उन्होंने भी असं सवाल करांगे। लेट्स हैव पैनलिस्ट ऑन आर टीवी स्क्रीन, आप कॉलरस को भी सुन लीए। सत श्रीकाल जी, तुम ऑन एयर हो, कौन बोल रहे हो, कितों बोल रहे हो? हाँ जी सत श्रीकाल भाई साहब, वाहेगुरू जी का खालसा वाहेगुरू जी की फतेह। जी हाँ जी, मैं ये कहना चाहनी हाँ कि कई बार अपने सवाल जवाब इतने जो पूछे जाते हैं उन्होंने भी थोड़ा बहुत उल्ट फुलट हो जाता है जी, क्योंकि पहला तो हरप्रीत सिंह ने जो सरसे वाले की गल हुई है उदो किसी ने नहीं कहा गा हाँ भी उत्थे सानू आ कुछ ओनू देना चाहिए है जी। हरप्रीत सिंह कदे नहीं बोले उदो जी, हुण जे ओह बोलदे आ मतलब एक जिहड़ा सच्चा सिख आ ओनू इन्नी वड्डी जगह दे उत्ते बैठा होया बिल्कुल अपनी की उहनां दी भी कोई बिल्कुल मजबूरी है कि नहीं, अपने दिल दी आवाज ओनू करनी चाहीदी है, ना के किसी इधरों सुनी हुई गल ते इधरों सुनी हुई गल। ठीक है ठीक है ठीक है, मेहरबानी थोड़ी, मैं यह सवाल जरूर ले लैना। सत श्री अकाल जी, तुसीं ऑन एयर हो, कौन बोल रहे हो, कित्थों बोल रहे हो? हेलो जी, सत श्री अकाल जी। जी की सवाल है थोड़ा? मेरा सवाल नहीं, थोड़े जिहड़े तुसीं सवाल करदे उहनां दे जवाब च जी जी की कहना चाहोगे, की विचार रखना चाहोगे? मैं विचार रखना चाहुंदा भई बंदा देखो ये साडी एक ਅਸੀਂ ਇੱਕ ਪਰੰਪਰਾ ਬਣੀ ਹੋਈ ਹੈ, ਇੱਕ ਸਾਡਾ ਸੰਵਿਧਾਨ ਬਣਿਆ ਆ, ਜੇ ਅਸੀਂ ਉਹਨੂੰ ਚੈਲੇਂਜ ਕਰਦੇ ਹਾਂ ਤਾਂ ਉਹਨੂੰ ਚੈਲੇਂਜ ਕਰਕੇ ਨਹੀਂ ਸੁਧਾਰ ਹੋਣਾ, ਉਹਦੇ ਵਿੱਚ ਵੜ ਕੇ ਬਾਅਦ ਤੁਸੀਂ ਉਹਨੂੰ ਕਰ ਸਕਦੇ ਹਾਂ, ਤੁਸੀਂ ਉੱਥੇ ਜਾ ਕੇ ਨਹੀਂ ਰਾਜੀ ਤਾਂ ਸੁਧਾਰ ਕਿੱਦਾਂ ਕਰ ਸਕਦੇ? ਠੀਕ ਹੈ ਜੀ, ਮਿਹਰਬਾਨੀ ਤੁਹਾਡੀ, ਮਿਹਰਬਾਨੀ। ਡਾਕਟਰ ਅਨੁਰਾਗ ਸਿੰਘ ਜੀ, ਮੈਂ ਜ਼ਰੂਰ ਜਾਣਨਾ ਚਾਹਾਂਗਾ ਕਿ ਵਾਕਈ ਹੀ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਹੁੰਦੇ ਨੇ ਜਾਂ ਲੰਬੇ ਸਮੇਂ ਤੋਂ ਜਥੇਦਾਰ ਜਿਹੜੀਆਂ ਸੇਵਾਵਾਂ ਨਿਭਾਉਂਦੇ ਆਏ ਹਨ, ਉਹਨਾਂ ਦੇ ਉੱਤੇ ਰਾਜਨੀਤੀ ਇੰਨੀ ਭਾਰੂ ਹੁੰਦੀ ਹੈ ਕਿ ਉਹ ਫੈਸਲੇ ਨਹੀਂ ਲੈ ਪਾਉਂਦੇ, ਕਿ ਉਹਨਾਂ ਨੂੰ ਫੈਸਲੇ ਜਿਹੜੇ ਨੇ ਉੱਤੋਂ ਦੀ ਆਉਂਦੇ ਹਨ, ਲਿਫਾਫੇ ਤੋਂ ਨਿਕਲ ਕੇ ਆਉਂਦੇ ਹਨ, ਜਿਹੜੀ ਗੱਲ ਖੁਦ ਭਾਈ ਰਣਜੀਤ ਸਿੰਘ ਢੱਡਰੀ ਵਾਲੇ ਨੇ ਵੀ ਕਹੀ, ਔਰ ਸਿੱਖ ਡਾਇਸਪੋਰਾ ਜ਼ਰੂਰ ਜਾਣਨਾ ਚਾਹੇਗਾ ਕਿਉਂਕਿ ਅੱਜ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜਾ ਬਕਾਇਦਾ ਐਕਟਿੰਗ ਜਿਹੜੇ ਜਥੇਦਾਰ ਨੇ ਗਿਆਨੀ ਹਰਪ੍ਰੀਤ ਸਿੰਘ, ਉਹ ਕਈ ਬਿਆਨ ਜਿਹੜੇ ਨੇ ਫੇਵਰ ਦੇ ਵਿੱਚ ਵੀ ਦਿੰਦੇ ਹੋਏ ਨਜ਼ਰ ਆਏ, ਲੇਕਿਨ ਜਦ ਅੱਜ ਹੀ ਗੱਲ ਆਉਂਦੀ ਹੈ ਤਾਂ ਉਹਨਾਂ ਦੇ ਸਪਸ਼ਟੀਕਰਨ ਸਾਹਮਣੇ ਨਹੀਂ ਆਉਂਦੇ, ਕੀ ਲੱਗਦਾ ਤੁਹਾਨੂੰ? ਪਹਿਲੀ ਗੱਲ ਹੈ ਜੀ ਕਿ ਇਹਦੇ 'ਚ ਕੋਈ ਸ਼ੱਕ ਨਹੀਂ, ਕਿਉਂਕਿ ਅਕਾਲ ਤਖਤ ਸਾਹਿਬ ਇੱਕ ਸੰਸਥਾ ਹੈ, ਜਥੇਦਾਰ ਅਕਾਲ ਤਖਤ ਸਾਹਿਬ ਆਪਣੇ ਆਪ ਸੰਸਥਾ ਨਹੀਂ ਹੈ। ਠੀਕ, ਹੁਣ ਪਰ ਇੱਥੇ ਸਵਾਲ ਇਹ ਨਹੀਂ, ਇੱਥੇ ਸਵਾਲ ਇਹ ਹੈ ਕਿ ਅਗਲਾ ਕਹਿੰਦਾ ਮੈਂ ਅਕਾਲ ਤਖਤ ਨੂੰ ਹੀ ਨਹੀਂ ਮੰਨਦਾ, ਤੁਹਾਡਾ ਅਕਾਲ ਤਖਤ ਕਹਿ ਰਿਹਾ ਹੈ, ਤੁਹਾਡਾ ਅਕਾਲ ਤਖਤ, ਤੁਹਾਡਾ ਜਥੇਦਾਰ। ਠੀਕ, ਹੁਣ ਰਹੀ ਗੱਲ ਫੈਸਲੇ, ਫੈਸਲੇ ਦੇਖੋ ਬੜੇ ਐਸੇ ਫੈਸਲੇ ਹੋਏ ਨੇ ਜਿਨ੍ਹਾਂ ਨੂੰ ਉਲਟਾਇਆ ਗਿਆ, ਗਿਆਨੀ ਪੂਰਨ ਸਿੰਘ ਨੇ ਕੀਤੇ ਸੀ ਫੈਸਲੇ ਗੁਣਾ ਪਿੰਡ ਤੋਂ ਕੀਤੇ ਜਾ ਕੇ ਫੈਕਸ ਨਾਲ, ਉਹਨੂੰ ਹੁਕਮਨਾਮਾ ਕਿਸੇ ਨੇ ਨਹੀਂ ਮੰਨਿਆ, ਉਹਨੂੰ ਫੈਕਸਨਾਮਾ ਹੀ ਕਹਿੰਦੇ ਸੀ, ਠੀਕ ਵੀ ਸੀ ਭਾਵੇਂ ਨਾ, ਉਹਨੂੰ ਫੈਕਸਨਾਮਾ ਕਹਿੰਦਾ, ਉਹ ਪਲਟ ਦਿੱਤੇ ਗਏ। ਮੈਂ ਅੱਗੇ ਵੀ ਇੱਕ ਇੰਟਰਵਿਊ 'ਚ ਕਹਿ ਚੁੱਕਾ, ਹਰੇਕ ਸਿੱਖ ਨੂੰ ਇਸ ਚੀਜ਼ ਦਾ ਤਾਂ ਅਧਿਕਾਰ ਹੈ, ਅਗਰ ਕੋਈ ਵੀ ਗਲਤ ਫੈਸਲਾ ਹੁੰਦਾ ਅਕਾਲ ਤਖਤ ਸਾਹਿਬ ਤੋਂ, ਕੋਈ ਵੀ ਗੱਲ, ਉਸ ਦੀ ਉਹ ਤੱਥ ਪੇਸ਼ ਕਰੇ ਵੀ ਇਹ ਚੀਜ਼ ਗਲਤ ਹੈ ਅਤੇ ਕਿਉਂ ਗਲਤ। ਜੱਜ ਜਿਹੜੇ ਨੇ, ਜੱਜਾਂ ਦੇ ਫੈਸਲੇ ਕਿਵੇਂ ਉਲਟਾਏ ਜਾਂਦੇ ਨੇ, ਉਹਨੂੰ ਕਹਿੰਦੇ ਨੇ ਸਪੀਕਿੰਗ ਆਰਡਰ, ਤੁਹਾਨੂੰ ਦੱਸਣਾ ਪੈਂਦਾ ਕਿ ਵੀ ਆਹ ਇਤਿਹਾਸ ਹੈ, ਇਹਦੇ ਤੱਥ ਨੇ, ਇਹ ਤੱਥਾਂ 'ਤੇ ਉਲਟ ਜਾ ਕੇ ਫੈਸਲਾ ਹੋਇਆ, ਉਹ ਇਹਨਾਂ ਨੂੰ ਮੌਕਾ ਦੇ ਰਹੇ ਹਾਂ, ਜਾਂ ਤਾਂ ਇਹ ਨਾ ਦਿੱਤਾ ਜਾਏ। ਹੁਣ ਇਹ ਕਹਿ ਜੀ ਵੀ ਹਰਪ੍ਰੀਤ ਸਿੰਘ ਉਦੋਂ ਨਹੀਂ ਬੋਲਿਆ ਸੀ, ਹਰਪ੍ਰੀਤ ਸਿੰਘ ਹੁਣ ਕਿਉਂ ਬੋਲਿਆ ਸੀ, ਇਹ ਕੋਈ ਸਵਾਲ ਨਹੀਂ ਹੁੰਦਾ। ਮੌਜੂਦਾ ਮੁੱਦਾ ਕੀ ਹੈ, ਮੌਜੂਦਾ ਜਿਹੜਾ ਸਵਾਲ ਕੀ ਹੈ, ਇਹ ਤਾਂ ਇਹ ਹੋ ਗਈ ਕਿ ਜੀ ਮੈਂ ਮੈਨੂੰ ਕਹੋ ਇੱਕ ਕਹਾਵਤ ਜਿਹੜੀ ਪੁਰਾਣੀ ਹੈ ਕਿ ਤੁਰਨਾ ਆਵੇ ਨਾ ਫਿਟੇ ਮੂੰਹ ਗੋਡਿਆਂ ਦਾ, ਮਨ ਹਰਾਮੀ ਅਤੇ ਹੁਜਤਾਂ ਢੇਰ। ਜਦੋਂ ਤੁਸੀਂ ਜਾਂ ਤਾਂ ਅਕਾਲ ਤਖਤ ਸਾਹਿਬ ਨੂੰ ਮੰਨੋ, ਉਹ ਗੁਰੂ ਹਰਗੋਬਿੰਦ ਸਾਹਿਬ ਦਾ ਬਣਾਇਆ, ਭਾਈ ਗੁਰਦਾਸ ਜੀ, ਬਾਬਾ ਬੁੱਢਾ ਜੀ ਨੇ ਬਣਾਇਆ, ਉਹ ਕਿਸੇ ਨੇ ਬੰਦੇ ਨੇ, ਇਹ ਉਹਨਾਂ ਨੂੰ ਬਿਲਡਿੰਗ ਕਹਿੰਦਾ, ਦਰਬਾਰ ਸਾਹਿਬ ਨੂੰ ਵੀ ਬਿਲਡਿੰਗ ਕਹਿੰਦਾ,
ਲੜੋ ਇਲੈਕਸ਼ਨ ਇਸੇ ਮੁੱਦੇ ਤੇ ਔਰ ਦੇਖੋ ਕਿ ਇਲੈਕਸ਼ਨ 'ਚ ਤੁਹਾਨੂੰ ਪਹਿਲੀ ਤਾਂ ਗੱਲ ਹੈ ਜਿਵੇਂ ਦੁਪਾਲਪੁਰ ਸਾਹਿਬ ਨੇ ਕਿਹਾ ਵੀ ਇਹ ਤੁਹਾਨੂੰ ਕਿ ਤੁਸੀਂ ਵੈਲਿਡ ਹੀ ਨਹੀਂ, ਤੁਸੀਂ ਉਹਦੇ 'ਤੇ ਤੁਹਾਡਾ ਪਰਚਾ ਹੀ ਰੱਦ ਹੋ ਜਾਂਦਾ। ਪਹਿਲਾਂ ਤੁਹਾਨੂੰ ਜਿਵੇਂ ਦੂਸਰੇ ਕਾਲਰ ਨੇ ਕਿਹਾ ਕਿ ਵੀ ਤੁਸੀਂ ਪਹਿਲਾਂ ਵਿੱਚ ਵੜ ਕੇ ਜਿਹੜਾ ਸੁਧਾਰ ਕਰਨਾ ਚਾਹੁੰਦੇ ਹੋ ਨਾ, ਪਰ ਵਿੱਚ ਵੜ ਕੇ ਅੱਜ ਤੱਕ ਕਿਸੇ ਨੇ ਸੁਧਾਰ ਕੋਈ ਨਹੀਂ ਕੀਤਾ, ਗਿਰਾਵਟ ਜ਼ਿਆਦਾ ਆਈ ਹੈ, ਗਿਰਾਵਟ ਜ਼ਿਆਦਾ ਆਈ ਹੈ। ਹੁਣ ਜਿੰਨੇ ਜਥੇਦਾਰ ਹੋਏ ਨੇ, ਮੈਂ ਤੁਹਾਨੂੰ ਐਗਜ਼ਾਮਪਲ ਦੇ ਦੇਣਾ, ਨਾ ਆਹ ਜਿਹੜੀ ਸੀ ਸੌਦਾ ਸਾਧ ਨੂੰ ਮਾਫ਼ ਕਰਨਾ, ਫਿਰ ਉਹਨੂੰ ਉਲਟਾ ਦੇਣਾ, ਜਿੱਥੋਂ ਸਥਿਤੀ ਵਿਗੜਦੀ ਹੈ ਜਿਸ ਕਾਰਨ ਜਿਹੜੀ ਹੈ ਇਹ ਕੁਸ਼ਚਨ ਮਾਰਕ ਲੱਗਦੇ ਨੇ, ਫਿਰ ਨਾਨਕ ਸ਼ਾਹ ਫਕੀਰ ਸੀ ਫਿਲਮ, ਉਹਨੂੰ ਕਦੀ ਪਾਸ ਕਰ ਦਿਓ ਕਦੀ ਬੈਨ ਲਾ ਦਿਓ, ਇਹ ਚੀਜ਼ਾਂ ਜਿਹੜੀਆਂ ਨੇ ਨਾ ਇਸ ਨੇ ਕਾਫ਼ੀ ਕੌਮ ਨੂੰ ਢਾਹ ਲਾਈ ਹੈ, ਸੰਸਥਾ ਨੂੰ ਵੀ ਲਾਈ ਹੈ। ਠੀਕ ਹੈ, ਪਰ ਅਕਾਲ ਤਖ਼ਤ ਸੰਸਥਾ ਜਥੇਦਾਰ ਜਿਹੜੇ ਨੇ ਉਹ ਸੰਸਥਾ ਨਹੀਂ ਹੈ, ਪਰ ਉਹ ਜਦੋਂ ਫੈਸਲਾ ਕਰਦੇ ਨੇ ਠੀਕ ਉਹ ਸਾਰੀ ਕੌਮ ਮੰਨਦੀ ਹੈ, ਜਦੋਂ ਕੋਈ ਫੈਸਲਾ ਗਲਤ ਹੁੰਦਾ ਉਸ ਦੇ ਉੱਤੇ ਤੁਸੀਂ ਆਪਣੇ ਵਿਚਾਰ ਜ਼ਰੂਰ ਦੇ ਸਕਦੇ ਹੋ, ਪਰ ਮੀਡੀਆ 'ਚ ਜਾ ਕੇ ਸਾਰੀ ਇੰਸਟੀਟਿਊਸ਼ਨ ਨੂੰ ਬਦਨਾਮ ਕਰਨਾ, ਸਾਰੀ ਕੌਮ ਨੂੰ ਬਦਨਾਮ ਕਰਨਾ, ਉਹ ਜਿਹੜਾ ਕਿ ਕਿਸੇ ਸਿੱਖ ਦਾ ਤਾਂ ਕੰਮ ਨਹੀਂ ਹੋ ਸਕਦਾ ਜੀ। ਡਾਕਟਰ ਸਾਹਿਬ, ਮੈਂ ਇੱਕ ਗੱਲ ਹੋਰ ਵੀ ਜਾਣਨਾ ਚਾਹਾਂਗਾ ਕਿ ਤੁਹਾਨੂੰ ਲੱਗਦਾ ਕਿ ਇਸ ਆਈਡੀਓਲੋਜੀ ਜਾਂ ਫਿਰ ਵਿਚਾਰਧਾਰਾ ਜਿਹੜੀ ਵੱਖ ਵੱਖ ਹੋ ਰਹੀਆਂ ਹਨ, ਜਿਨ੍ਹਾਂ ਵਿੱਚ ਕਿਹਾ ਜਾ ਰਿਹਾ ਕਿ ਮੈਂ ਲੌਜਿਕ ਅਤੇ ਪ੍ਰੈਕਟੀਕਲ ਦੀ ਗੱਲ ਕਰਦਾ ਕਿਉਂਕਿ ਇਹ ਲਿਫਾਫੇਦਾਰ ਜਥੇਦਾਰ ਨੇ, ਜੇਕਰ ਇਹਨਾਂ ਦੇ ਵਿੱਚ ਵਾਕਈ ਇੰਨੀ ਹਿੰਮਤ ਅਤੇ ਨਿਰਪੱਖ ਗੱਲ ਕਰਨ, ਤਾਂ ਤੁਹਾਨੂੰ ਲੱਗਦਾ ਕਿ ਅਗਰ ਆਪਾਂ ਐਸੇ ਦੇ ਵਿੱਚ ਸਾਡਾ ਟਕਰਾਅ ਰਿਹਾ ਜਿਵੇਂ ਕਿ ਮੁਸਲਿਮ ਕਮਿਊਨਿਟੀ ਦੇ ਵਿੱਚ ਵੀ ਆ ਵੀ ਜਿਹੜੀਆਂ ਹੋਰ ਵੱਖ ਵੱਖ ਕਮਿਊਨਿਟੀਆਂ ਹਨ ਉਹ ਵੀ ਵੱਖ ਵੱਖ ਉਹਨਾਂ ਨੇ ਵੀ ਜਥੇਬੰਦੀਆਂ ਬਣਾ ਲਈਆਂ, ਆਪਣਾ ਸ਼ੀਆ ਸੁੰਨੀ ਦੀ ਗੱਲ ਕਰ ਲਈਏ ਹੈ ਨਾ, ਮੁਸਲਿਮ ਕਮਿਊਨਿਟੀ ਦੇ ਵਿੱਚ ਵੀ ਹੁਣ ਦੋ ਗੁੱਟ ਹੋ ਗਏ ਜਾਂ ਤਿੰਨ ਚਾਰ ਗੁੱਟ ਆਪਸ ਦੇ ਵਿੱਚ ਹੋ ਗਏ ਡਿਵਾਈਡ, ਤੁਹਾਨੂੰ ਲੱਗਦਾ ਕਿ ਫਿਊਚਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਿੱਖ ਕੌਮ ਦਾ ਤੁਹਾਨੂੰ ਉਸੇ ਦੇ ਦਿਸ਼ਾ ਦੇ ਵੱਲ ਤੁਰਦਾ ਹੋਇਆ ਨਜ਼ਰ ਆ ਰਿਹਾ? ਗੱਲ ਹੈ ਜੀ, ਇਹ ਤਾਂ ਮਸਲਾ ਉਹੀ ਬੰਦੇ ਚੱਕ ਰਹੇ ਸ਼ੀਆ ਸੁੰਨੀ ਦਾ ਜਿਹੜੇ ਦਰਸ਼ਨ ਸਿੰਘ ਰਾਗੀ ਨਾਲ ਸੀ, ਠੀਕ ਹੈ, ਕਾਲਾ ਅਫਗਾਨਾ ਨਾਲ ਸੀ, ਵੀ ਕੌਮ ਦੋ ਫਾੜ ਹੋ ਗਈ। ਕੌਮ ਨਹੀਂ ਕਦੀ ਦੋ ਫਾੜ ਹੋਈ, ਕੌਮ ਤੋਂ ਬੰਦੇ ਬਾਗੀ ਹੋ ਕੇ ਬਾਹਰ ਗਏ ਨੇ, ਉਹਨਾਂ ਨੂੰ ਐਕਸਕਮਿਊਨੀਕੇਟ ਕਰਨ ਦੀ ਵੀ ਲੋੜ ਨਹੀਂ ਹੁੰਦੀ, ਇੰਨਾ ਹੀ ਲਿਖਣਾ ਬੜਾ ਜ਼ਰੂਰੀ ਹੁੰਦਾ ਵੀ ਇਹ ਗੁਰੂ ਪੰਥ ਦਾ ਹਿੱਸਾ ਜਿਹੜੇ ਨੇ ਆਪਣੇ ਆਪ ਨੂੰ ਨਹੀਂ, ਆਪਣੇ ਆਪ ਨੂੰ ਨਹੀਂ ਮੰਨਦੇ ਅਤੇ ਆਪਣਾ ਪੰਥ ਨੇ ਚਲਾਇਆ ਅਤੇ ਇਹ ਰਾਜੀ ਖੁਸ਼ੀ ਜਿੱਥੇ ਵਰਸਣ ਜਾਣ ਵਸਣ ਜਾਣ। ਅਤੇ ਉਹ ਫਿਰ ਗੁਰੂ ਸਾਹਿਬ ਨੇ ਇਹ ਵੀ ਨਹੀਂ ਕਿਹਾ ਸੀ, ਗੁਰੂ ਸਾਹਿਬ ਨੇ ਐਵੇਂ ਨਹੀਂ ਕਿਹਾ ਸੀ ਉਜੜ ਜਾਓ ਔਰ ਵਸਦੇ ਰਹੋ, ਵਸਦੇ ਰਹੋ ਕਿਹਨਾਂ ਨੂੰ, ਜਿਹੜੇ ਮਾੜੇ ਸੀ, ਕਿ ਇਹ ਬੰਦੇ ਆਪਣੀ ਉਸੇ ਇੱਕ ਥਾਂ 'ਤੇ ਰਹਿਣ 'ਤੇ। ਉਜੜ ਜਾਓ ਕਿਹਨਾਂ ਨੂੰ, ਚੰਗਿਆਂ ਨੂੰ ਵੀ ਚੰਗਿਆਈ ਫੈਲਾਉਣ, ਗੁਰੂ ਸਾਹਿਬ ਨੇ ਪ੍ਰੈਕਟੀਕਲ ਕਰ ਦਿਖਾਇਆ। ਕਿੱਥੋਂ ਜੀ, ਪਹਿਲਾਂ ਤਲਵੰਡੀ, ਫਿਰ ਕਰਤਾਰਪੁਰ, ਕਰਤਾਰਪੁਰ ਤੋਂ ਗੁਰੂ ਅੰਗਦ ਸਾਹਿਬ ਆ ਗਏ ਖਡੂਰ ਸਾਹਿਬ, ਖਡੂਰ ਸਾਹਿਬ ਤੋਂ ਗੋਇੰਦਵਾਲ ਸਾਹਿਬ, ਤਰਨ ਤਾਰਨ ਸਾਹਿਬ, ਅੰਮ੍ਰਿਤਸਰ, ਕਰਤਾਰਪੁਰ, ਜਲੰਧਰ ਵਾਲਾ, ਫਿਰ ਕੀਰਤਪੁਰ ਸਾਹਿਬ, ਅਨੰਦਪੁਰ ਸਾਹਿਬ, ਇਹ ਖੁਸ਼ਬੂ ਇੰਜ ਫੈਲਦੀ ਹੈ ਅਤੇ ਕੌਮ ਇੰਜ ਹੀ ਜਾਏਗੀ। ਇਹ ਜਿਹੜੇ ਬੰਦੇ ਆਪਣੇ ਆਪ ਨੂੰ ਆਪਣਾ ਪੰਥ ਚਲਾਉਣਾ ਚਾਹੁੰਦੇ ਨੇ, ਪੰਥ ਦੇ ਵਿੱਚ ਪੰਥ ਕਦੀ ਨਹੀਂ ਚੱਲਿਆ, ਸਟੇਟ ਵਿਦ ਇਨ ਸਟੇਟ ਨਹੀਂ ਚੱਲਦੀ ਨਾ, ਅਤੇ ਪੰਥ ਵਿੱਚ ਪੰਥ ਵੀ ਕਦੀ ਚੱਲਿਆ, ਉਹਨਾਂ ਨੂੰ ਪੰਥ ਦੋਖੀ ਕਿਹਾ ਗਿਆ। ਅੱਜ ਤੱਕ ਤਾਂ ਕੋਈ ਬੰਦਾ ਕਾਮਯਾਬ ਨਹੀਂ ਹੋਇਆ ਇਹਨਾਂ ਨੂੰ ਅਕਾਲ ਤਖ਼ਤ ਸਾਹਿਬ ਨੂੰ ਮੰਨਦੇ ਕਿ ਨਹੀਂ ਮੰਨਦੇ ਜੇ ਅਜਿਹਾ ਰਿਹਾ? ਸਿੱਧਾ ਛੋਟਾ ਜਿਹਾ ਇੱਕ ਮਸਲਾ ਵੀ ਤੁਸੀਂ ਅਕਾਲ ਤਖ਼ਤ ਸਾਹਿਬ ਨੂੰ ਸਮਰਪਿਤ ਹੋ ਕੇ ਨਹੀਂ, ਸ਼ਖਸੀ ਪੂਜਾ ਚ ਬਿਲੀਵ, ਹੁਣ ਇਹ ਅਕਾਲ ਤਖ਼ਤ ਉਹਨੂੰ ਮੰਨਦੇ ਨੀ, ਹਰਿਮੰਦਰ ਸਾਹਿਬ ਨੂੰ ਬਿਲਡਿੰਗ ਕਹਿੰਦੇ ਨੇ ਤੇ ਆਪਣੀ ਜਿਹੜੀ ਬਿਲਡਿੰਗ ਆ ਉਹਨੂੰ ਪਰਮੇਸ਼ਵਰ ਦੁਆਰ ਕਹਿੰਦੇ ਨੇ, ਤੇ ਫਿਰ ਉੱਥੋਂ ਜਾਓ ਪਰਮੇਸ਼ਵਰ ਦੁਆਰ ਸਿੱਧਾ ਸਵਰਗ 'ਚ, ਬਾਕੀਆਂ ਨੂੰ ਵੀ ਲੈ ਜਾਓ ਜਿਹੜੇ ਤੁਹਾਡੇ ਨਾਲ ਉਡਾਰੀ ਮਾਰੋ, ਠੀਕ ਹੈ ਨਾ, ਜਿਹੜੇ ਉਡਾਰੀ ਮਾਰਨਾ ਚਾਹੁੰਦੇ ਨੇ ਇਹਨਾਂ ਨਾਲ ਬੜਾ ਮਾਰ ਲੈਣ। ਪਰ ਦੁਪਾਲਪੁਰ ਸਾਹਿਬ ਬਸ ਬਦਕਿਸਮਤੀ ਕੌਮ ਦੀ ਰਹੀ ਹੈ ਕਿ ਵਾਕਈ ਸਾਨੂੰ ਕੋਈ ਅਜਿਹੇ ਜਥੇਦਾਰ ਨਹੀਂ ਮਿਲੇ ਜਿਹਨਾਂ ਦੇ ਆਪ ਦੇ ਫੈਸਲੇ ਹੋਣ, ਜਾਂ ਫਿਰ ਉਹਨਾਂ ਨੂੰ ਵਾਕਈ ਹਾਈ ਕਮਾਨ ਵੱਲੋਂ ਫੈਸਲੇ ਆਉਂਦੇ ਹਨ। ਇਸ ਕਰਕੇ ਸਿੱਖ ਡਾਇਸਪੋਰਾ ਜਿਹੜਾ ਹੈਗਾ ਉਹਨਾਂ ਨੇ ਵੀ ਜਥੇਦਾਰ ਹਵਾਰਾ ਹੋਰਾਂ ਨੂੰ, ਅਕਾਲ ਤਖ਼ਤ ਸਾਹਿਬ ਨੂੰ ਜਥੇਦਾਰ ਮੰਨਿਆ, ਜਿਹੜੇ ਐਕਟਿੰਗ ਜਥੇਦਾਰ ਨੇ ਉਹਨਾਂ ਨੂੰ ਨਹੀਂ ਮੰਨਦੇ। ਕੀ ਲੱਗਦਾ ਤੁਹਾਨੂੰ? ਸਰਦਾਰ ਸਾਹਿਬ, ਗੱਲ ਇਸ ਤਰ੍ਹਾਂ ਹੈਗੀ ਆ ਵੀ ਮੈਂ ਜਿਹੜਾ ਆਪਣਾ ਜ਼ਿੰਦਗੀ ਦਾ ਪੂਰਾ ਤੱਤ ਹੈ ਉਹ ਤਾਂ ਮੈਂ ਇੱਕ ਕਿਤਾਬ ਲਿਖੀ ਹੁਣੇ ਪੜ੍ਹਿਆ ਸੁਣਿਆ ਦੇਖਿਆ ਉਹਦੇ ਵਿੱਚ ਲਿਖਿਆ, ਪਰ ਮੈਂ ਅੱਜ ਦੀ ਗੱਲ ਇੱਥੇ ਤੁਹਾਡੇ ਚੈਨਲ ਤੇ ਕਰ ਰਿਹਾ।
जिस कारण करके जिन्हू बहाना बना के भाई ढड्डियां वाले कहिंदे आ कि उत्थे श्री अकाल तख्त साहिब ते एक परिवार का कब्जा हैगा, लेकिन तुसी जिहड़ा पिछे जाके देखो कि जदों प्रोफेसर धुंदे नूं बुलाया जांदा, भाई पंथप्रीत सिंह नूं बुलाया जांदा, दिल्ली वाले सरने उन्हां नूं बुलाया जांदा, ते जदों ओह हत्थी बन्नी श्री अकाल तख्त साहिब ते नतमस्तक हुंदे आ ते आके जिहड़ी वी उन्हां नूं कोई उन्हां ते कोई एलीगेशन लगदा जां उन्हां तों कोई स्पष्टीकरण लिया जांदा ओह दे दिंदे आ, ते उन्हां नूं वी तां ओह परिवार जिहड़ा जिहड़ा अकाल तख्त साहिब ते काबजा ओह चाहुंदा ही आ वी इन्हां नूं कढ दईए पंथ चों ते अपने रस्ते दे रोड़े खत्म कर दईए, पर जे ओह जुगत वरत सकदे आ श्री अकाल तख्त साहिब मूहरे झुक सकदे आ तां फिर अज भाई ढड्डरी वाले नूं वी इह जिहड़ी देखो गल सुणो, एक पासे असीं कहिंदे श्री गुरु ग्रंथ साहिब दे सिख आ, श्री गुरु ग्रंथ साहिब कह रहे भी सब को मीत हम आपन कीना, हम सभना के साजन दूर पर आयो मन का बिरहा ता मेल कियो मेरे राजन, ते जे असीं गुरु ग्रंथ साहिब दे पुजारी हाँ तां जे सानू श्री अकाल तख्त साहिब ते काबज बैठे बंदियां वलों सद्दा आउंदा तां आउंदा तां श्री अकाल तख्त साहिब वलों ही आ। एक मैं मिसाल दियांगा भावे मैं मुकाबला नहीं करदा भी अज कोई बांह कढ के कह सकदा कि फलानी फलाना तहसील दा रिश्वत नहीं खांदा जां फलाना डीसी रिश्वत नहीं लैंदा, पर अज तक इदां किसी ने कहा कि मैं अपने हेलो किस तरह गल नूं गोलमोल करता और मैं इन्हां दे फादर नूं चंगी तरह जानना, इन्हां ने इस तरह गोलमोल किया कि बकरे छटकाने ठीक है ताकत आ जाती है आ जाता फिर दरबार साहब भी कटने शुरू कर दो या फिर आनंदपुर साहब भी कटने शुरू कर दो, गल तुसीं डिफर कर रहे हो, गल नूं फेस करो, देयर इज अ प्रॉब्लम, साडी कम्युनिटी च प्रॉब्लम है, असीं मंडरां नहीं असीं इकट्ठे करना, ते इस करके ढड्डियां वाला तो मैं कोई फैन नहीं है, बट ओदा तर्क काफी स्ट्रोंग होंदा कि ओदा बिलीफ भावे स्ट्रोंग ना होवे पर ओदे तर्क नूं दा जवाब लभो तर्क दे नाल, जे तुहाडा बिलीफ हैगा डोंट ट्राई टू एनालाइज थिंग्स जिहड़ियां के प्रॉपरली तुसीं नहीं कर रहे, इवन ऑन द टीवी यू आर नॉट डूइंग, द पालपुर वॉज मच क्लोजर टू दैट दैन डॉक्टर साहब, सो प्लीज बी ऑनेस्ट, डू नॉट टेक एनी साइड, डॉक्यूमेंट मैं उत्थे भी कर लो जी उत्थे भी कर लो तो हुंदा सी, मैं फोटो दिखा दिना दसम कर प्रकाश भी सी वो क्यों चुकाया किन्ने चुकाया इन्हों पता गोलमोल हो ना तुसी गोलमोल करे अपना नाम नहीं दस रहे नाम ही दसो ना अपना आइडेंटिफाई होवो मैं फैन नहीं वो कहना मैं फैन नहीं ओदा तो फैन नहीं है तो वकालत भी कर रहा जब तक वकालतनामा लैके तुसी इत्थे आ जाओ फिर तुहानू दिखा दांगा सारे डॉक्यूमेंट लाइब्रेरी च ये नहीं है गल है कि जेड़ा जिस चीज का भी हुण तुसीं इत्थे ला लो चंडीगढ़ च केंद्रीय सिंह सभा उत्थों ही निकल रहा है जेड़ा सिंह सभा पत्रिका 1987-88 च पूरा कवि संतोख सिंह ते पूरी इशू निकलता ते हुण जेड़े बह गए ने वह कहिंदे जी असीं मनना ही नहीं इहनू बंदिआं नाल चेंज होने नाल इतिहास नहीं चेंज होता हुंदा ठीक है बचित्र नाटक भी बकायदा पूरा करांगे बकायदा जेकर वाकई कोई रेलेवेंस है प्रूफ्स है लिहाज इस मंच के उ लैके आवांगे।
और जिहड़े नहीं भी मनदे उन्हां नूं भी नाल लैके आवांगे ताकि एक विचार जिहड़े ने उह हो सकीए ताकि आपां एक ऑथेंटिसिटी प्रूफ दे लिहाज नाल भी गल करिए। दुपालपुर साहब मैं जांदे जांदे तुहानूं इह सवाल पुछांगा, तुहानूं नहीं लगदा तुसीं भी मैंबर रहे हो एस जी पी सी दे कि वाकई एक परिवार का कब्जा हैगा है, अकाल तख्त साहब दे जत्थेदार भी जिहड़े ने उन्हां लिफाफियां चों निकलदे हन? सरदार साहब मैं ये कोई 80% या 85% नहीं, मैं 100% श्योर हाँ इस गल लई। और मैं देखिया होया जदों एक बारी दमदमी टकसाल दे भाई राम सिंह दी दस्तारबंदी होनी सी तां मैं कुदरती आनंदपुर साहब भाई तरलोचन सिंह जहदार सीगे उह मेरे सरनामीए, मैं उन्हां नूं पुछया, मैं शुगल विच पुछया, मैं जहदार जी अज फिर ताजपोशी किहदी कर रहे हां, ते उह मैनूं कहिंदे मेरे कोल नूं हो के कहिंदे देखो जी पता नहीं किहदा उपरों हुक्म आउणा। मैं हैरान हो गया, मैं जी सिंह साहब तुसीं तख्त श्री केसगढ़ साहब दे जहदार तुहानूं वी उपरों हुक्म आउंदा? उह कहिंदे तुहानूं पता ही आ मैंबर साहब, तुहानूं पता ही आ। ते इह इक मिसाल नहीं, सैकड़े मिसालां दित्तियां जा सकदियां कि इह सारियां विधनां जो बणदियां उह परिवार चलाउंदा जी। इह जो कुछ होया होया ना, तुहाडे क्लोजिंग कमेंट्स प्लीज। देखो बड़ा बैक परिवार दी दा कोई चक्कर ही नहीं, जे तुसीं इलैक्शन पाई, गुरु ने पाई सी इलैक्शन, गुरु ने तो सिलेक्शन की सी, जो इलैक्शन पा ली तो फिर इलैक्शन च तो गांधी आएगा, तो उत्तों जिहड़े कह रहे ना उत्तों मैं बंदा जी बिल्कुल हुंदा होएगा, हुंदा सब कुछ हुंदा, पर नाल ये है कि जो उत्तों आए होंदे ने तदे बदनामियां हुई हैं, वैसे तो नहीं हो गई बिल्कुल ना, वैसे तो बदनामी एवं तो नहीं हुई। तो तीसरी गल यह है कि भी आप किन्ना देता मौका, इन्ना मौका तो अज किसी ने भी नहीं दिता, झटका आके परे करते हैं ठीक है, इन्हों झटकाया नहीं, ਨਿਹੰਗ ਸਿੰਘਾਂ ਵਾਂਗੂ ਜਿਵੇਂ ਉਹ ਕਹਿੰਦੇ ਨਾ ਬੱਕਰੇ ਝਟਕਾਉਂਦੇ ਸੀ, ਉਹ ਕਹਿ ਝਟਕਾਉਂਦੇ ਸੀ, ਪੌਂਟਾ ਸਾਹਿਬ ਵੀ ਝਟਕਾਉਂਦੇ ਸੀ, ਕਰਮ ਸਿੰਘ ਹੁੰਦਾ ਸੀ ਉਹਨਾਂ ਦਾ ਮੰਤਾ ਦਾ ਮਾਮਾ ਠੀਕ ਆ, ਮੇਰਾ ਨਾਨਕੇ ਉੱਥੇ ਮੈਂ ਦੇਖੇ ਹੋਏ ਨੇ, ਮੈਂ ਉਹਨੂੰ ਇਹ ਨਹੀਂ ਕਹਿੰਦਾ ਵੀ ਮੈਂ ਮੀਟ ਨਹੀਂ ਖਾਂਦਾ, ਪਰ ਮੈਂ ਜਿਹੜੀ ਇੱਕ ਪਰੰਪਰਾ ਹੈਗੀ ਆ ਗੁਰੂ ਸਾਹਿਬ ਨੇ ਚਲਾਈ ਹੋਈ ਆ ਉੱਥੇ ਹੈ ਸੀ, ਉਹ ਇੱਕ ਸੰਪਰਦਾ ਦੀ ਹੈ, ਸੰਪਰਦਾ ਦਾ ਮਤਲਬ ਇਹ ਵੀ ਸੰਪਰਦਾ ਜਿਹੜੀ ਆਪਾਂ ਖਤਮ ਕਰ ਦੇਣੀ ਹੈ, ਲੇਕਿਨ ਜਿਹੜੇ ਵਿਰੋਧੀ ਨੇ ਨਾ ਨਿੰਦਕ ਨੇ, ਗੁਰੂ ਗ੍ਰੰਥ ਸਾਹਿਬ ਨੂੰ ਆਪਾਂ ਮੰਨਦੇ ਆ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਰੇ ਪਾਪੀ ਮਾਫ ਹੋ ਗਏ, ਇੱਕ ਨਿੰਦਕ ਤੇ ਕਿਰਤਕਣ ਨਹੀਂ, ਨਿੰਦਕ ਤੇ ਕਿਰਤਕਣ, ਕਿਰਤਕਣ ਇਹਨੂੰ ਰੱਖੇ ਨਾ ਕੋਈ, ਨਿੰਦਕ ਜੇ ਠੀਕ ਹੈ ਕਰਾਂ ਮੈਂ ਉਹਦੇ ਲਈ ਠੀਕ ਹੈ, ਨਿੰਦਕ ਜੇ ਆਪਾਂ ਕਹਿ ਮੈਂ ਗੁਰੂ ਵਿਲ ਹੈਵ ਵਨ ਮੁੱਦਾ ਪ੍ਰੋਗਰਾਮ ਔਨ ਦਿਸ, ਬੜਾ ਗੱਲ ਜਿਹੜੀ ਇੱਥੇ ਭਾਈ ਰਣਜੀਤ ਸਿੰਘ ਢੱਡੀ ਵਾਲੇ ਹੋਰਾਂ ਦੀ ਹੋ ਰਹੀ ਹੈ, ਤੇ ਤੁਸੀਂ ਕਿਹਾ ਦੁਪਾਲਪੁਰ ਸਾਹਿਬ ਆਪਾਂ ਹੁਣ ਸੀਟਾਂ ਕੱਢੀਏ ਪੂਰੀ ਗੱਲ ਦਾ ਕਿ ਉਹ ਚੋਣ ਲੜ ਸਕਦੇ ਹਨ, ਦੁਪਾਲਪੁਰ ਸਾਹਿਬ ਦਾ ਕਨੈਕਸ਼ਨ ਸਾਡੇ ਨਾਲ ਟੁੱਟ ਗਿਆ, ਪਰ ਕਈ ਸਾਰੇ ਸਵਾਲ ਜਿਹੜੇ ਨੇ ਅੱਜ ਇਸ ਮੰਚ ਦੇ ਉੱਤੇ ਰੱਖੇ ਗਏ, ਡਾਕਟਰ ਅਨੁਰਾਗ ਸਿੰਘ ਅਤੇ ਲੋਚਨ ਸਿੰਘ ਦੁਪਾਲਪੁਰ ਸਾਡੇ ਨਾਲ ਮੌਜੂਦ ਸੀਗੇ, ਭਾਈ ਰਣਜੀਤ ਸਿੰਘ ਢੱਡਰੀ ਵਾਲੇ ਹੋਰਾਂ ਨੂੰ ਲੈ ਕੇ ਸਵਾਲ ਜਿਹੜੇ ਨੇ ਉਹ ਕੀਤੇ ਗਏ, ਅਤੇ ਦੁਪਾਲਪੁਰ ਸਾਹਿਬ ਨੇ ਕਿਹਾ ਕਿ ਜੀ ਹਾਂ ਉਹ ਲੜ ਸਕਦੇ ਹਨ, ਜੇਕਰ ਉਹ ਤਨਖਾਹੀਆ ਘੋਸ਼ਿਤ ਹਨ ਤਾਂ ਉਹ ਚੋਣ ਨਹੀਂ ਲੜ ਸਕਦੇ, ਉਹ ਆਪਣਾ ਜਿਹੜਾ ਨਾਮਜ਼ਦ ਪੱਤਰ ਹੈ ਉਹਨੂੰ ਨਹੀਂ ਅੱਗੇ ਕਰਵਾ ਸਕਦੇ, ਸਾਈਨ ਉਹਨਾਂ ਦਾ ਨਹੀਂ ਹੋਵੇਗਾ, ਉਹ ਰੱਦ ਕੀਤਾ ਜਾਵੇਗਾ। ਸਵਾਲ ਕਈ ਹੋਰ ਵੀ ਵੱਡੇ ਖੜ੍ਹੇ ਹੁੰਦੇ ਹਨ, ਅਕਾਲ ਤਖ਼ਤ ਸਾਹਿਬ ਨੂੰ ਬਕਾਇਦਾ ਜਿਹੜਾ ਹੈਗਾ ਭਾਈ ਰਣਜੀਤ ਸਿੰਘ ਢੱਡਰੀਆ ਵਾਲੇ ਚੈਲੰਜ ਕਰਦੇ ਹਨ, ਔਰ ਡਾਕਟਰ ਅਨੁਰਾਗ ਸਿੰਘ ਹੋਰਾਂ ਨੇ ਇਹ ਗੱਲ ਕਹੀ ਕਿ ਅਕਾਲ ਤਖ਼ਤ ਸਾਹਿਬ ਸਿੱਖਾਂ ਦੀ ਸਿਰਮੌਰ ਸੰਸਥਾ, ਉਹਨੂੰ ਚੈਲੰਜ ਨਹੀਂ ਕੀਤਾ ਜਾ ਸਕਦਾ। ਆਉਣ ਵਾਲੇ ਸਮੇਂ ਦੇ ਵਿੱਚ ਦਸਮ ਗ੍ਰੰਥ ਨੂੰ ਲੈ ਕੇ ਵੀ ਜਿਹੜੀ ਡਾਕਟਰ ਅਨੁਰਾਗ ਸਿੰਘ ਹੋਰਾਂ ਨੇ ਗੱਲ ਕਹੀ ਉਹਦੇ ਉੱਤੇ ਵੀ ਵਿਚਾਰ ਜ਼ਰੂਰ ਕਰਾਂਗੇ, ਉਹਨਾਂ ਨੇ ਕਿਹਾ ਕਿ ਮੇਰੇ ਕੋਲ ਪਰੂਫ ਹਨ, ਜ਼ਰੂਰ ਉਹਨਾਂ ਪਰੂਫਾਂ ਨੂੰ ਅਗਰ ਉਹ ਲਿਆਉਣਗੇ ਇਸ ਮੰਚ ਦੇ ਉੱਤੇ ਤਾਂ ਉਹਨਾਂ ਨੂੰ ਵੀ ਰੱਖਾਂਗੇ। ਤੁਸੀਂ ਆਪਣੇ ਪ੍ਰਤੀਕਰਮ ਮੈਨੂੰ, ਮੈਂ ਜਿਹਨਾਂ ਦੀ ਕਾਲਸ ਨਹੀਂ ਚੱਕ ਪਾਇਆ ਉਹਨਾਂ ਤੋਂ ਮੈਂ ਮਾਫੀ ਚਾਹੁੰਦਾ, ਮੈਨੂੰ ਈਮੇਲ ਰਾਹੀਂ ਭੇਜ ਸਕਦੇ ਹੋ harkeerat@justbroadcasting.com info@justbroadcasting.com ਦੇ ਉੱਤੇ, ਲਿਆਉਂਦੇ ਰਹਾਂਗੇ ਇਸੇ ਤਰੀਕੇ ਦੇ ਮਸਲੇ, ਔਰ ਇਹੀ ਹੋਵੇਗਾ ਸਾਡਾ ਅੱਜ ਦਾ ਮੁੱਦਾ। ਧੰਨਵਾਦ, ਸਤਿ ਸ੍ਰੀ ਅਕਾਲ।